Bye.
ये कुदरत का रिज़्म है जो आया है, उसने दिन चले जाना है। ये उस मालिक की खेती है, वो पक्की लह जावे कच्ची लह जावे, ये उसकी मर्जी है, उसके अनुसार बुला के अपने सुपुत्रां नूं उच्चियां मंजिलां दे पहुंचाउण वाले परम सन्मान जो माता सुरिंदर कौर जी की अंतम अरदास में शामिल होने लई आए गुरु प्यारी गुरु सवारी गुरु रूप साध संग जीओ आचर सहित सभी प्रवान करना जी। वाहिगुरु जी का खालसा वाहिगुरु जी की फतेह। अज साडे प्रधान जी के माता जी की अंतिम अरदास विच तुसी सब शामिल होए हो। बाणी का एक माण आ मन काले मंडल में है, जो आया सो चासी सब की आई बारी है। सानू सारिया बहुत सरकार बीबी जी सरदारनी सुरिंदर कौर महाराज जी परिवार को भी छोड़ा दे के सानू सारिया असी अज सारे उन्हें अंतम अरदास शामिल हो रहे। माता जी को श्रद्धा के फुल भेंट कर आए हैं। सारे के चरणों के मेरी बेनती आ, सतगुरु नानक पातशाह के चरणों के साहब श्री गुरु ग्रंथ साहब जी के चरणों के दास जी से अपनी हाजरी जरूर लवायो, गज के फतेह जरूर बुलाई आ। वाहिगुरू जी का खालसा वाहिगुरू जी की फतेह। Thank you.
Thank you.
Thank you.
Thank you.
तेरा तुझको सौंपते क्या लगे मेरा वाहिगुरु जी का खालसा वाहिगुरु जी की फतेह। ओ कादरे मुतलक ओ माहे जमीन ओ शाहे खुदा ओ हस्ती मुकदस लाए इतिहास स्वरूप जबर शत तक के मालिक गुरता गदी ने सुबह पाए ने इन्हों की पावन पवित्र गोली का निम मान रहे सत्संगी जनों सतगुरां की पावन पवित्र बख्शिश आप संगतां ने दर्शन करने का सौभाग्य समा बख्शिया है। घड़ी का कीमती वक्त एक दिन चला जाता है, वक्त भी ज्यादा सुमंदा हुए सारी संगत रस्ता को पवित्र करते हुए दोनों हाथ जोड़ के आखो जी वाहेगुरु जी का खालसा वाहेगुरु जी की फतेह। देव दुनिया के बालक सिंघां की गोदी की पावन पवित्र बख्शिश लै रहे हो जो सबनों पता है साढ़े सत्कार माता सुरिंदर कौर जी जो इस संसार में
अलविदा कह रहे थे। सो थोड़े समय के अंदर अपना प्राप्त करने का यत्न करना है और बख्शिश प्राप्त करने की कृपालता करो। जिस छत के थले आप बैठे हाँ, जिन्हों सत्कार के नाल भाई मरदाना जी का पैगाम मिलता है, इतिहास ने चाहे उसके नाल कोई वादा साथ नहीं दिता, पर एक मां की देन तो लैके मैं इस चीज़ को सामने रखने का यत्न करांगा। आप आग्या बख्शियो, सारी संगत मेहर करिया करके आपको सतनाम श्री वाहिगुरू। माता सिकंदर कौर जी की फुलवाड़ी के तहक के फुल उन्होंने सपुत्र पोतरे पड़ोते बच्चिया बैठे जी, और याद रखना कि जिस छत थले असी बैठे हाँ यदा तो मां का बड़ा डूंगा रिश्ता है। साहब ने सानू कीर्तन दिता तो मेरे सत्कार जोरी रागी श्री दरबार साहब तो उन्होंने आप संतों के नाल रस भिन्ना कीर्तन साझा किया है। जो पहला मिलाप 1480 के बिच गुरु नानक पातशाह जी के नाल होया भाई साहब जी का, खास करके भैणा को बेनती तुम ध्यान देने का यत्न करो क्योंकि मां का दर्जा बड़ा उच्चा है, समा कीमती है। तो मेरे साहब ने पूछा उस वेले उम्र के 11 साल भाई साहब जी वड्डे ने बाबा जी नाल, मां की है ये की कुछ लै लेती है। कह लगे साहब ने पूछा, कह लगे सजना तू गाँवदा बड़ा सोहना है पर एक गल का जवाब दे कि गाँवदा कहदे वास्ते है। तो भाई साहब ने बचन किया कि जी गाँवना की है, जदों कितने विआह शादी होंगी असी उत्थे पहुँच जाने तो बूहे के दो शब्द कह देते लोग माया दे देंगे दे। बस मेरे साहब को भाग गया कि सजना फिर इदा कर आप इदा का मंगीए कि किसी के बूहे तो मंगना ही ना पवे। तो कृपा वर्ती मित्रता बन गई, इतिहास से बड़ा लवेरा पर चंद मिनट मैं बख्शिश होए ने, 10-12 बाकी है। तो कह लगे जो मिलाप होया तो मां आई माता सिकंदर कौर जी, उन्होंने डिगी याद में आप पंडाल तो पता लग ही रहा है कि कितनी बख्शिश है परिवार ने। और मेरा यत्न यह है कि कदे भी किसी विद्वान की यह जिक्र करने का यत्न नहीं किया कि जिहड़ी छत थले पता नहीं किन्नियां अंतम अरदासां हो चुकियां ने वो छत साडे सिर ते आई कि नहीं, जिहदे थले आपां इस वक्त बैठे हाँ। तो माँ ने जो शब्द वरत्या ना कि वे मर जाने कि माँ का प्यार है, तू कि चज का काम भी कर लिया कर, तीन चार बारी शब्द दोहराया तो मेरे गुरु नानक पातशाह के नेत्र खुले से ये पावन शब्द उतरिया कि मां मावं के पुत्रा की सुख सुख दिया है पर भलीए तू इनू मर जाना बार बार क्यों कहनी है। हम देखो मां की मंगती है, अब कोई कानूनू है, कोई मैंबर है, कोई एस एच ओ है, कोई डी एस पी है, बड़े पतवंतियां रूह पहुंचियां ने, पर एक मां की मौत जिथे भी अब बैठी है देखियो मां की मंगती है। बाबे नानक के सामने मां बैठी है, गरीबी का पहरावा है, साहबां की पावन पवित्र चरणा की धूल जिन को नदर करत जिनकार नानक नदरी नदर निहाल। कह लगे मां क्यों मर जाना चाहिए, तो मां ने अपने नेत्रा चो पानी की झड़ी ला दी। कह लगी सच पुछी बाबा, पुत बड़े जपे ने मेरे घर पर मेरे बेड़े च किसी को खेडना नहीं मिलिया कर गया मेरे सतनाम, इस करके ये छेवां के सदमाएं अखां डुल जांदियां ने। मां इहदे अरदास करती है, चार टुकड़े रोटी दे होण ना तीन होण खाण वाले कहिंदे मैनूं भुख नहीं। एक माँ ही पुछदी है
ਜਦੋਂ ਕੋਈ ਬਾਹਰੋਂ ਆਵੇ ਭਾਵੇਂ ਘਰ ਵਾਲੀ ਐਮਏ ਪੀਜੀ ਦੀ ਜਿੰਨੀ ਮਰਜ਼ੀ ਡਿਗਰੀ 'ਤੇ ਪਹੁੰਚੇ ਪਰ ਕਦੇ ਚਿਹਰਾ ਵੇਖ ਕੇ ਪੁੱਛਦੀ ਜੀ ਵੀ ਤੁਹਾਨੂੰ ਗੱਲ ਕੀ ਹੈ। ਅਤੇ ਜੋ ਅੱਜ ਆਵਾਜ਼ ਗੁੰਮ ਹੋ ਗਈ ਹੈ ਪਰਿਵਾਰ ਦੇ ਉਹਨਾਂ ਦੇ ਪੁੱਤਰ ਬੈਠੇ ਇਹ ਤਾਂ ਮਿਲਣੀ ਚਿਹਰਾ ਵੇਖ ਕੇ ਕਹਿੰਦੀ ਸੀ ਪੁੱਤਰਾ ਅੱਜ ਗੱਲ ਕੀ ਹੈ ਉਹ ਚਲੇ ਗਈ। ਕਹਿਣ ਲੱਗੇ ਉਸ ਮਾਂ ਨੇ ਕਿਹਾ ਮੌਕਾ ਲੈ ਕੇ ਸੁਖੀ ਨੇ ਕਿਹਾ ਉੱਥੋਂ ਤੂੰ ਨਹੀਂ ਜਾਣਦਾ ਦਿਲਾਂ ਦੇ ਦੁੱਖ ਬਾਬਾ ਵੱਡੇ ਇਸ ਤੋਂ ਲਾਡਲੇ ਪੁੱਤ ਮੇਰੇ ਮੌਤ ਨੈਣ ਦੇ ਲਏ ਨੇ ਚੁੱਕ ਬਾਬਾ ਸੋਭਾ ਪਾਵਦਾ ਕਦੇ ਨਹੀਂ ਬਾਗ ਅੰਦਰ ਕੱਚੇ ਫਲ ਜੀ ਦੇ ਜਾਂਦੇ ਚੁੱਕ ਬਾਬਾ ਮੋਇਆ ਮਾਂਗਣਾ ਫਿਰ ਜਹਾਨੇ ਉੱਤੇ ਮਰ ਜਾਵਾਂਗੇ ਜਿਨ੍ਹਾਂ ਦੇ ਪੁੱਤ ਬਾਬਾ। ਐਡੀ ਵੱਡੀ ਧਾਰ ਲਈ ਮੇਰੇ ਗੁਰੂ ਨਾਨਕ ਨੇ ਆਖਿਆ ਮਾਂ ਕਿਉਂਕਿ ਉਸ ਵੇਲੇ ਸਾਹਿਬ ਦੀ ਉਮਰ ਕੋਈ ਜ਼ਿਆਦਾ ਨਹੀਂ ਸੀ ਆਪਣੇ 1459 ਦਾ ਜਨਮ ਹੈ ਭਾਈ ਮਰਦਾਨਾ ਜੀ ਦਾ ਅਤੇ 1479 ਦਾ ਹੈ ਮੇਰੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ 11 ਸਾਲ ਛੋਟੇ ਅਤੇ ਬਾਈਆਂ ਦਾ ਮਰਦਾਨਾ ਹੈ 1480 ਦਾ ਮਿਲਾਪ ਹੈ। ਕਹਿਣ ਲੱਗੇ ਪਿਆਰੇ ਜੀ ਹੱਥ ਅੱਗੇ ਕੀਤੇ ਅਤੇ ਮਾਂ ਦੀਆਂ ਦੋਵੇਂ ਅੱਖਾਂ ਗੁਰੂ ਨਾਨਕ ਨੇ ਪੂਜੀਆਂ। ਯਾਦ ਕਰਿਓ ਕਿਸੇ ਦੀ ਭੈਣ ਅੱਖਾਂ ਪੂਜਦੀ ਭਰਾ ਪੂਜਦਾ ਚਾਚਾ ਪੂਜਦਾ ਤਾਇਆ ਪੂਜਦਾ ਪਰ ਜਿਹਦੀਆਂ ਅੱਖਾਂ ਗੁਰੂ ਨਾਨਕ ਨੇ ਪੂਜਦੀਆਂ ਕਿਤੇ ਭਾਗਾਂ ਬਣਾਉਂਦੇ ਕਰ ਸਤਨਾਮ ਅਸੀਂ ਅੱਖਾਂ ਪੂਜਣ ਆਉਂਦੇ ਹਾਂ ਜਵਾਨ ਮੌਤ ਹੋ ਕੇ ਬੋਲਦੇ ਹਾਂ ਸਪੀਕਰ ਦੇ ਵਿੱਚ ਪਰ ਅੱਖਾਂ ਪੂਜ ਨਹੀਂ ਸਕਦੇ ਅੱਖਾਂ ਗਿੱਲੀਆਂ ਹੋ ਜਾਂਦੀਆਂ ਹਨ। ਪਰ ਮੇਰਾ ਸਾਹਿਬ ਜੀ ਦੀਆਂ ਅੱਖਾਂ ਪੂਜਦੇ ਫਿਰ ਗਿੱਲੀਆਂ ਕੋਈ ਨਹੀਂ ਕਰ ਸਕਦਾ। ਮੇਰੇ ਸਾਹਿਬ ਬੋਲੇ ਜੀ ਦੇ ਮਾਂ ਜੇ ਪੁੱਤ ਸਾਨੂੰ ਦੇ ਦੇ ਕਹਿੰਦੀ ਸਾਹਿਬ ਮਰਦੇ ਇਹਨੇ ਉੱਦਾਂ ਵੀ ਜਾਣਾ ਤੈਂ ਰੱਖ ਲੈ ਤਾਂ ਮੇਰੇ ਸਾਹਿਬ ਦੇ ਫਿਰ ਬਚਨ ਕਿਆ ਕਹਿੰਦੇ ਕੋਈ ਬਿਰਲਾ ਪਹੁੰਚੇਗਾ ਇਸ ਨੇ ਜਿਸ ਮੰਜ਼ਿਲ 'ਤੇ ਜਾਣਾ ਦੁਨੀਆਂ ਦੇ ਰਾਗਾਂ 'ਚੋਂ ਵੱਖਰੇ ਰਾਗ ਸਾਜ ਨਾਲ ਗਾਣਾ ਇਸ ਅੱਗੇ ਝੁੱਕ ਜਾਣਾ ਵੱਡੇ ਦੁਨੀਆਂ ਦੇ ਵਿਦਵਾਨਾਂ ਮਰ ਜਾਣਾ ਆਖੀ ਨਾ ਇਸ ਨੂੰ ਆਖਿਆ ਕਰ ਮਰਦਾ ਪਲੱਸ ਨਾ। ਆ ਪਹਿਲਾ ਨਾਂ ਸੀ ਜਿਸ ਸਦਰ ਸ਼ਹਿਰ ਦੇ ਆਪਾਂ ਬੈਠੇ ਨਾ ਮਾਂ ਕੀ ਚੀਜ਼ ਹੈ ਕਹਿ ਲੱਗੇ ਮਾਂ ਅੱਜ ਤੋਂ ਬਾਅਦ ਇਹਨੂੰ ਮਰ ਜਾਣਾ ਨਾ ਨਹੀਂ ਇਹ ਆਖਿਆ ਕਰ ਮਰਦਾ ਨਾ ਅਤੇ ਜੁੜ ਕੇ ਬਣ ਗਿਆ ਮਰਦਾਨਾ ਗੱਜ ਗਿਆ ਸਭ ਨਾਮ। ਇਹ ਉਸ ਮਾਂ ਦੀ ਦੇਣ ਸੀ ਅੱਜ ਸਾਹਿਬਾਂ ਦੀ ਯਾਦ ਵਿੱਚ ਅੱਜ ਉਹਨਾਂ ਦੀ ਬਣੀ ਹੋਈ ਇਹ ਇਮਾਰਤ ਦੇ ਥੱਲੇ ਆਪਾਂ ਬੈਠੇ ਹਾਂ ਕਈ ਵਾਰ ਬਹਿ ਚੁੱਕੇ ਹਾਂ ਤਾਂ ਯਾਦ ਰੱਖਿਓ ਇੱਥੋਂ ਫਿਰ ਸਫ਼ਰ ਆਰੰਭ ਹੋਇਆ ਕਿਤੇ ਮਾਂ ਤੂੰ ਕਹਿੰਦੀ ਤੇਰੇ ਪੁੱਤ ਨੇ ਮਰ ਜਾਣਾ ਮੈਂ ਯਾਦ ਕਰਾਵਾਂ ਤੈਨੂੰ ਕਿ ਇੱਕ ਦਿਨ ਸਾਰੀ ਦੁਨੀਆ ਮਰ ਜਾਵੇਗੀ ਕਥਾ ਕਰਨ ਵਾਲਾ ਮਰ ਜਾਵੇਗਾ ਕੀਰਤਨ ਕਰਨ ਵਾਲਾ ਮਰ ਜਾਵੇਗਾ ਕੋਈ ਆਇਆ ਹੋਇਆ ਬੁਲਾਰਾ ਮਰ ਜਾਵੇਗਾ ਸੰਗਤ ਚਲੀ ਜਾਵੇਗੀ ਕਿੱਥੇ ਗਏ ਸੁਲਤਾਨ ਸਿਕੰਦਰ ਮੌਤ ਨਾ ਛੱਡੇ ਪੀਰ ਪੈਗੰਬਰ ਬਹੁਤੇ ਕਰ ਕਰ ਗਏ ਅਡੰਬਰ ਕੋਈ ਪਾਈਦਾਰ ਨਹੀਂ ਉੱਠ ਜਾ ਘਰਾੜੇ ਮਾਰ ਨਹੀਂ ਤੂੰ ਆਖਰ ਇੱਥੋਂ ਜਾਣਾ ਏ ਜਾਂ ਕਬਰਾਂ ਵਿੱਚ ਸਮਾਣਾ ਏ ਤੇਰਾ ਗੋਸ਼ਤ ਕੀੜਿਆਂ ਖਾਣਾ ਏ ਰੱਖ ਮਰਗ ਤੂੰ ਬਹੁਤ ਵਿਸਾਰ ਨਹੀਂ ਉੱਠ ਜਾ ਘਰਾੜੇ ਮਾਰ ਨਹੀਂ। ਬਾਬਾ ਫਰੀਦ ਸਾਹਿਬ ਕਹਿੰਦੇ ਔਰਤ ਲਿਖੀ ਚਪੇੜਾਂ ਮਾਰਦੀ ਪਈ ਹੈ ਕਿਸੇ ਬਜ਼ੁਰਗ ਮਾਂ ਦੇ ਅਤੇ ਬਾਬਾ ਫਰੀਦ ਸਾਹਿਬ ਨੇ ਗੁੱਟ ਫੜ ਲਿਆ ਕਹਿੰਦੇ ਪਿਆਰੀ ਏ ਇਸ ਮਾਂ ਨੂੰ ਕਿਉਂ ਮਾਰਨੀ ਹੈ ਤਾਂ ਉਸ ਵੇਲੇ ਉਸਨੇ ਆਖਿਆ ਕਿ ਵੇਖ ਭਾਈ ਫਕੀਰਾ ਮੈਂ ਬਾਹਰ ਨਿਕਲਣਾ ਹੈ ਪਿਕਨਿਕ 'ਤੇ ਆ ਬੱਚੇ ਯਾਦ ਕਰਿਓ ਅਤੇ ਇਹਨੇ ਸੁਰਮਾ ਮੋਟਾ ਰਗੜਤਾ ਅਤੇ ਮੇਰੇ ਨੇਤਰ ਦੇ ਵਿੱਚ ਪਾਇਆ ਅਤੇ ਮੇਰਾ ਜਿਹੜਾ ਨੇਤਰ ਹੈ ਨਾ ਉਹ ਜੋ ਗਿਆ। ਅੱਜ ਬੜੀ ਦੁਨੀਆਂ ਬੈਠੀ ਹੈ ਸਤਿਕਾਰ ਜੋ ਗੁਰੂਆਂ ਬੈਠੀਆਂ ਨੇ ਪਰ ਯਾਦ ਕਰਿਓ ਇੱਕ ਉਹ ਅਮੀਰ ਹੈ ਜਿਹੜੇ ਪੈਸੇ ਵਾਲੇ ਹੈ ਇੱਕ ਉਹ ਅਮੀਰ ਹੈ ਜਿਹੜੇ ਦਿਲ ਦੇ ਹੈ। ਅੱਜ ਕੋਈ ਮੁੱਖ ਬੰਦਾ ਹੋਵੇ ਆਪਾਂ ਉਹਨੂੰ ਰੋੜਾ ਵਰਗੇ ਨਾ ਯਾਦ ਕਰਿਓ ਆਪਾਂ ਨੂੰ ਉਮਰ ਕੈਦ ਕਰ ਦੇਗਾ ਪਰ ਕਿਤੇ ਸ਼ੇਰੇ ਪੰਜਾਬ ਦੇ ਮੱਥੇ 'ਤੇ ਰੋੜਾ ਵੱਜਿਆ ਅੰਦਰ ਦੀ ਅਮੀਰੀ ਕੀ ਹੈ ਉਹਦਾ ਵਜ਼ੀਰ ਕਹਿੰਦਾ ਵੀ ਇਹਨੂੰ ਚੁੱਕ ਕੇ ਜੇਲ੍ਹ ਸੁੱਟ ਦਿਓ ਅਤੇ ਸ਼ੇਰੇ ਪੰਜਾਬ ਕਹਿੰਦਾ ਸਜਣਾ ਨਾ ਕਿਰਦਾਰ ਵੇਖੋ ਜਿਉਂਦਿਆਂ ਬੰਦੇ ਕੋਲ ਕੁਰਸੀ ਹੈ ਨਾ ਆਪਾਂ ਡਰਦੇ ਹਾਂ ਜਿੱਧਰ ਉਸ ਬੰਦੇ ਦੀ ਮੌਤ ਹੁੰਦੀ ਹੈ ਅਤੇ ਦੁਨੀਆ ਇਸੇ ਮੂੰਹ ਨਾਲ ਕਹਿੰਦੀ ਹੈ ਕਿ ਦੁਨੀਆ ਦਾ ਭਾਰ ਲੈ ਗਿਆ ਪਰ ਇੱਕ ਬੰਦਾ ਜਦੋਂ ਮਰਦਾ ਹੈ ਤਾਂ ਦੁਨੀਆ ਰੋਂਦੀ ਹੈ ਵੀ ਇਹ ਘਾਟਾ ਕਦੇ ਪੂਰਾ ਨਹੀਂ ਹੋਣਾ। ਕਹਿੰਦੇ ਸ਼ੇਰੇ ਪੰਜਾਬ ਇੱਦਾਂ ਦਾ ਰਾਜਾ ਸੀ
उन्हें अपनी जेब तो पैसे कटे तो उस बच्चे की ढोली चाती कर गया सदना इन्हें पुतले इनू जेल च क्यों दे लगे कहते तू राजा है तेरा मत्था पाटता है कहते मैं राजा इनू बेरी तो भी कर गया एक बेरी के बटे बजते तो सारा दिन तो बेर दिखती है मैं तो पंजाब का शेरे पंजाब है एक बट्टा बजा है मैं कुछ ना दवागा गज के आपको सदना तो जिधर शेरे पंजाब मुकदा है आप भी मुकना है ये जग सराए मुसाफर दी इतने जोर वाले कई आए गए शहदाद नमरूद फरौन जाए दावे पंथ खुदा बहाए गए अकबर शाह वर्गे कई बिच दिल्ली फेरी बागण जा रहे हैं पाए गए शाह मुहम्मद रवे का रब सचा बाजी कूर के सब बजाए गए जो फुल पा लगे ना फुल जो फुल पाए एक बजुर्ग बड़ा होया किसी ने बह फड़ के आख्या बजुर्गा शेरे पंजाब तेरा सगा तो लगता नहीं पर रोना क्यों है ना तू सगा पुत तो नहीं होता जो प्यो नहीं है इंदा सच पुछो मैं रोना पता क्यों है अज शेरे पंजाब के फुल नहीं रुड़े पंजाब की तकदीर रुड़ गई है गज के आपको सतना पंजाब की तकदीर रुड़ गई है सारा दिन लाहौर की गली के गल च कैठा पा के एक कुत्ता घूमता रहा किसी ने उहदे गल दे विच उह लाया नहीं अज 99% दे विचों 45% मावां दे जवान पुत जिहड़े उह नशा खा गया इहदा सच कहिंदा कि शेरे पंजाब नहीं मरिया अज पंजां नदियां दा आप मर गया पंजाब की तकदीर रुड़ गई किसी की भैन बाजार जाती है वह सेव नहीं हैगी कोई गड्डी लैके इन्नी वड्डी डिग्री ते नौकरी कर रहा एक स्मैक पीण वाला सीधी गोली चला दिता वह मां तरसी कितना पढ़ाया बिच अफसर बैठे ने मेरे सत्कारयोग भैन जी कितना पढ़ के डिग्री के बच्चे लवाई दे पर एक नशा करने वाला पार्टमेंट तो बंदे की मौत कर देता है इस करके रोया सी कि यह पंजाब सोने की चिड़ी सी अज शेरे पंजाब के फुल पै गए नाल पंजाब भी पै गया अपने भी पैने सबते रहो विचार जदों ने वट के चपेड़ मारी तो बाबा फरीद साहब ने गुट फड़ लिया कह लगे धीए माँ क्यों मारनी है कि मेरा सुरमा थोड़ा जहा मोटा है तो क्यों गया तो बाबा फरीद साहब की उम्र हुई है 700 साल अपनी तो बस 40-50 जी हाथ सट है इतने एक समाप्ति हो लगती हम उम्र का आइडिया इतने है बद नहीं आप जाना 50-60 लाख ही बैठे आप सारे पता मिनट का नहीं है कि उसे निकलिया भी जाना कि नहीं तो याद रखियो समा बीतिया मुल्तान की शहजादी की मौत हो गई मीह पै रहा है तो कमर खुल के तो खोपड़ी बहर आई है गुरबाणी का दर्शन करिए बाबा फरीद साहब घूमते घूमते उत्थे चले गए वो खोपड़ी के उत्ते मुसलमान नप के नाँ लिखते हैं जो फरीद साहब ने पढ़िया कि वह शहजादी है जिन्हें कितने चपेड़ मारी सी माँ दे बह गए चौंकड़ा मार के कुछ राही चले तो कह लगे बाबा इतने की करना बैठा कहते रब का हुक्म देखते हैं आपको सदना भी आ जी खोपड़ी मैं फड़ के बैठा ना किसे वक्त अज तो 200 साल पिछे ये बच्ची ने अपने गोरे रंग का माण करते एक माँ तो सुरमा मोटा है चपेड़ा मारिया अज मैं वेना है उस मुखड़े से मक्खी नहीं सी बहदियाँ जो कीड़े पे अगर के आपको सदना वो शब्द फिर साहब की गोदी च रखिया फरीदा जिन लोइन जग मोहिया से लोइन मैं डिठ कजल रेखना सहदया से पंखी सुए बहठ बाबा फरीद साहब कहते जड़िया अखा कदे सुरमा दी सी चलदियां अज उस खोपड़ी दे विच कीड़े पए है 2 मिनट बाकी अपने समय तो वक्त ने किसी को अगे नहीं निकल दिता तो ना अपने को निकलिया जाना ही है धनबाद जी 10 मिनट इशारा सिख वालों मिल गया है कर गया तो सतनाम श्री वाहिगुरू तो बाबा फरीद साहब ने बचन वरते कह लगे ने वेख बैया खोपड़ी जिहड़ी कितने माण करती सी अज मेरे कोल आई मैं सोहने कपड़े पाए पाग बधी है बाणी की सुनाउंदी असीं कलम मत्थे टेकदे
ਬੜੀ ਦੁਨੀਆ ਮੱਥੇ ਟੇਕਦੀ ਹੈ, ਨੈਣਾਂ ਦੇ ਵਿੱਚ ਸੱਜਣ ਬਹਾਇਆ, ਜਾ ਅੰਦਰ ਨੂੰ ਤਸਿਆ, ਅੰਦਰ ਤਸਿਆ ਰੇਜੇ ਵਸਿਆ, ਜਾ ਡੁਘਾਣੀ ਫਸਿਆ, ਅੱਖਾਂ ਮੀਟਾਂ ਤੇ ਅੰਦਰੋਂ ਦੀਦਾ, ਖੋਲਾਂ ਬਾਹਰ ਦਿਖਾਉਂਦਾ, ਜਿਸ ਵੱਲ ਵੀ ਮੈਂ ਤੱਕਦਾ ਪਿਆਰੇ ਮੈਨੂੰ ਉਹੀ ਉਹ ਖੜਾ ਦਿਸਦਾ। ਇੱਕ ਮੈਂ ਬੇਨਤੀ ਕਰ ਜਾਵਾਂ, ਅਸੀਂ ਕਾਫੀ ਸਮਾਂ ਅੰਤਿਮ ਅਰਦਾਸਾਂ 'ਤੇ ਪਹੁੰਚਦੇ ਹਾਂ, ਪਰ ਗੁਰੂ ਨਾਨਕ ਦੇ ਘਰੇ ਪੰਜ ਦਸ ਮੱਥਾ ਟੇਕ ਕੇ ਇੱਕ ਚੀਜ਼ ਮੰਗਿਆ ਕਰੋ ਕਰਮਾਂ ਵਾਲਿਓ, ਉਹ ਕੀ ਮੰਗਣਾ ਹੈ? ਮਹਾਰਾਜ ਦੁੱਧ ਪੁੱਤ ਮਾਇਆ ਧਨ ਭਾਵੇਂ ਨਾ ਦੇਈ, ਕਿਉਂਕਿ ਇਹ ਚਲੀ ਜਾਣੀ ਹੈ। ਇੱਕ ਅੱਖ ਦੇ ਦੇ ਕਹਿ ਦੇ ਸਤਨਾਮ, ਇੱਕ ਅੱਖ ਦੇ ਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ, ਕਿਹੜੀ ਅੱਖ? ਜਿਹੜੀ ਤੇ ਬੀਬੀ ਭਾਨੀ ਨੂੰ ਦਿੱਤੀ ਹੈ, ਜਿਹੜੀ ਤੇ ਬੇਬੇ ਨਾਨਕੀ ਨੂੰ ਦਿੱਤੀ ਹੈ, ਜਿਹੜੀ ਅੱਖ ਤੈ ਰਾਏ ਗੁਲਾਰ ਨੂੰ ਦਿੱਤੀ ਹੈ, ਜਿਹੜੀ ਅੱਖ ਤੈ ਭਾਈ ਬਾਲਾ ਜੀ ਨੂੰ ਦਿੱਤੀ ਹੈ, ਜਿਹੜੀ ਅੱਖ ਤੈ ਸਤਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕਾਂ ਬਾਬਾ ਬੁੱਢਾ ਜੀ ਨੂੰ ਦਿੱਤੀ ਹੈ। ਸਾਡੀ ਗਿਆ ਸਦਨਾ ਅੱਖ ਮੰਗਿਆ ਕਰੋ। ਅੱਜ ਇੱਦਾਂ ਦੀਆਂ ਰੂਹਾਂ ਨੇ, ਕਿਤੇ ਗੁਰਦੁਆਰਾ ਮੰਦਰ ਬਣ ਰਿਹਾ ਨਾ, ਇੱਕ ਗੇਟ ਥਾਂ ਤੋਂ ਵਿੱਚ ਸੰਗਤ ਬੈਠੀ, ਜਾਗੋ ਕਈ ਥਾਵਾਂ 'ਤੇ ਇੱਕ ਗੇਟ ਥਾਂ ਗੁਰਦੁਆਰੇ ਦੀ ਨਾਲ ਆਪਾਂ ਕੇਸ ਲੜਦੇ ਹਾਂ। ਰਾਏ ਬੁਲਾਰ ਨੇ 750 ਮੁਰੱਬਾ ਜ਼ਮੀਨ ਦਾ ਗੁਰੂ ਨਾਨਕ ਨੂੰ ਉਦਾਂ ਹੀ ਦੇ ਛੱਡਿਆ। ਗਲੀ ਕਿਆ ਸਤਨਾਮ, 750 ਮੁਰੱਬਾ, ਅਤੇ ਜਦੋਂ ਬਾਬੇ ਨੂੰ ਤੋਰਨ ਆਏ ਤਾਂ ਇੱਧਰ ਨੂੰ ਸੁਲਤਾਨਪੁਰ ਨੂੰ ਗੋਡਿਆਂ ਪਰ ਨੇ ਹਾਕਮ ਸੀ ਨਨਕਾਣਾ ਸਾਹਿਬ ਦੇ ਬਾਅਦ ਵਿੱਚ ਬਣਦਾ, ਉਹਦੇ ਪਿਓ ਦੇ ਨਾਂ 'ਤੇ ਸੀ ਤਲਵੰਡੀ ਰਾਏ ਭੋਏ, ਉਹਦਾ ਪਿਤਾ ਪਿਤਾਮਾ ਸੀ। ਕਹਿੰਦੇ ਬਾਬਾ ਮੇਰੀ ਕੀ ਯਾਦ ਰਹਿਣੀ ਹੈ, ਇਹਦਾ ਰਾਏ ਭੋਏ ਨਹੀਂ ਰੱਖਣਾ, ਇਹ ਤੇਰਾ ਨਾਨਕ ਦਾ ਆਉਣਾ ਹੈ, ਅਤੇ ਬਣ ਗਿਆ ਨਨਕਾਣਾ, ਨਾਨਕ ਦਾ ਆਉਣਾ ਅਤੇ ਨਨਕਾਣਾ। ਕਹਿੰਦੇ ਬਾਬਾ ਲੋਕ ਤੇ ਤੈਨੂੰ ਵਾਜਾ ਪੈ ਮਾਰਦੇ ਨੇ, ਸਾਡੇ ਵਿਹੜੇ 'ਚ ਚਰਨ ਪਾ, ਮੈਂ ਕਿੰਨਾ ਨਿਭਾਗਾ ਏ, ਮੈਂ ਆਪਣੀ ਰਾਏ ਭੋਏ ਦੀ ਤਲਵੰਡੀ ਕਿਉਂ ਬਾਹਰ ਛੱਡਣ ਚੱਲਿਆ। ਇੱਕ ਵਾਰੀ ਗੱਲ ਗਿਆ ਸਤਨਾਮ, ਪੂਰਾ ਇਤਿਹਾਸ ਪੜ੍ਹ ਲਿਓ, 14 ਸਾਲ 9 ਮਹੀਨੇ ਅਤੇ 13 ਦਿਨ ਗੁਰੂ ਨਾਨਕ ਕਿਤੇ ਨਹੀਂ ਰੁਕੇ, ਕਿਤੇ ਨਹੀਂ ਰੁਕੇ ਇਤਿਹਾਸ ਵਿੱਚ। ਜੇ ਰੁਕੇ ਆ ਤਾਂ ਉਹ ਸੁਲਤਾਨਪੁਰ ਲੋਧੀ ਦੀ ਧਰਤੀ 'ਤੇ, ਜਦੋਂ ਅਮੈਰੀਕਾ, ਕਨੇਡਾ, ਨਿਊਜ਼ੀਲੈਂਡ ਆਦਿ ਦੇਸ਼ਾਂ ਵਿੱਚ ਗੁਰੂ ਕੇ ਸਿੱਖ ਜਾਂਦੇ ਨਾ, ਪੈਰਾਂ ਨੂੰ ਹੱਥ ਲਾ ਦਿੰਦੀ ਉਹ ਸੰਗਤ, ਵੀ ਉਹ ਧਰਤੀ ਤੋਂ ਆਏ ਹੈ ਜਿੱਥੇ 14 ਸਾਲ 9 ਮਹੀਨੇ ਅਤੇ 13 ਦਿਨ ਰੱਬ ਬੈਠਾ ਰਿਹਾ। ਗੱਲ ਕੀ ਆਪਣੇ ਸਾਧਨਾ, ਕਿੰਨੇ ਕਰਮਾਂ ਵਾਲੇ ਆਪਾਂ ਇਸ ਇਮਾਰਤ ਦੇ ਥੱਲੇ ਬੈਠੇ ਹਾਂ, ਤਾਂ ਯਾਦ ਰੱਖਣਾ ਪਿਆ ਕਿ ਸੱਚਾਈ ਅਸੀਂ ਭੁੱਲ ਜਾਂਦੇ, ਆਪਾਂ ਕਦੇ ਵੀ ਆਪਣੇ ਆਪ ਨੂੰ ਵਸਾਰੇ ਉਹਨਾਂ, ਜਦੋਂ ਸਾਹਿਬ ਕਹਿੰਦੇ ਰੋਣ ਨਾ ਰਾਏ, ਕਹਿੰਦੇ ਬਾਬਾ ਕਿਉਂ ਨਾ ਰੋਵਾਂ, ਰੋਣ ਆਉਂਦਾ ਜਦੋਂ ਕੋਈ ਆਪਣਾ ਵਿਛੜਦਾ ਏ। ਅੱਜ ਮਾਤਾ ਜੀ ਦੀਆਂ ਬੱਚੀਆਂ ਬੇਟੀਆਂ ਹੋਣਗੀਆਂ, ਚਾਹੇ ਉਹ ਬਜ਼ੁਰਗ ਸੀ, ਪਰ ਰੋਣ ਤਾਂ ਆ ਹੀ ਜਾਂਦਾ, ਕਿਉਂਕਿ ਉਹਦੀਆਂ ਯਾਦਾਂ ਜੁੜੀਆਂ ਨੇ। ਅਕਬਰ ਦੀ ਮਾਂ ਤੁਰ ਗਈ ਸੀ, ਰੋਣੋ ਚੋਪਣਾ ਕਰੇ, ਕਹਿੰਦੇ ਅਕਬਰ ਤੂੰ ਬਾਦਸ਼ਾਹ ਏ ਦੇਸ਼ ਦਾ, ਅੱਜ ਸਾਡੇ ਸਤਿਕਾਰ ਜੋ ਗੁਰੂ ਕਹਿੰਦੇ ਆਏ, ਦੁੱਖ ਵਡਾਉਣ ਵਾਸਤੇ ਫਰਜ਼ ਬਣਦਾ ਸਾਡਾ ਕਿ ਅਸੀਂ ਵਿਚਰਦੇ ਦੁਨੀਆਂ ਦੇ ਵਿੱਚ। ਕਹਿਣ ਲੱਗੇ ਤੂੰ ਲੋਕਾਂ ਦੇ ਭੋਗਾਂ 'ਤੇ ਜਾਂਦਾ ਸੀ, ਸਪੀਕਰ ਲੈ ਕੇ ਲੌਸ ਕਰਦਾ ਹੁੰਦਾ ਸੀ, ਅੱਜ ਕੀ ਹੋ ਗਿਆ ਤੈਨੂੰ? ਤੂੰ ਤਾਂ ਲੋਕਾਂ ਨੂੰ ਸਮਝਾਉਂਦਾ ਹੁੰਦਾ ਸੀ ਕਿ ਰੋਈ ਦਾ ਨਹੀਂ ਹੈ, ਅੱਜ ਕਿਉਂ ਰੋਣਾ ਹੈ? ਕਹਿਣ ਲੱਗੇ ਅੱਜ ਰੋਣ ਤਾਂ ਆਉਂਦਾ ਹੈ ਕਿ ਜਿਹੜੀ ਮਾਂ ਅੱਧਾ ਨਾਂ ਲੈਂਦੀ ਸੀ ਨਾ ਮੇਰਾ, ਭਾਵੇਂ ਕਿਸੇ ਦਾ ਪੁੱਤ ਗਾਨੋ ਪਟਵਾਰੀ ਹੈ, MLA ਹੋਵੇ, ਮਾਂ ਵਾਸਤੇ ਬੱਚੇ ਹੀ ਹੈ, ਅਸੀਂ ਡਰਦੇ ਸਤਿਕਾਰ ਕਰਦੇ ਹਾਂ ਵੀ ਅਵਸਰਾਂ ਲਿਆ। ਇਹਦਾ ਰੋਣ ਤਾਂ ਆਉਂਦਾ ਵੀ ਜਦੋਂ ਮੈਂ ਰੱਥ 'ਚ ਉਤਰ ਕੇ ਆਉਂਦਾ ਸੀ ਨਾ, ਅਤੇ ਮੇਰੀ ਮਾਂ ਕਹਿੰਦੀ ਹੁੰਦੀ ਸੀ ਵੀ ਅੱਪੂ ਕਿੱਥੋਂ ਆਇਆ ਹੈ, ਗੱਲ ਕੀ ਆਪਣੇ ਸਤਨਾਮ, ਮੈਨੂੰ ਜਾਂ ਆਪਣਾ ਸ਼ਾਹੀ ਸ਼ਹਿਰ ਸਾ ਦੁਆਲਮ ਦੁਨੀਆ ਕਹਿ ਕੇ ਬੁਲਾਉਂਦੀ ਹੈ, ਤਾਂ ਅੱਧਾ ਨਾਂ ਲੈਣ ਵਾਲੀ ਮੇਰੀ ਮਾਂ ਅੱਜ ਤੋਂ ਬਾਅਦ ਕਦੇ ਨਹੀਂ ਬੁਲਾਵੇਗੀ ਆਪਣੇ ਸਤਨਾਮ। ਉਹ ਅੱਧਾ ਨਾਂ ਗੁੰਮ ਹੋ ਗਿਆ ਮੇਰੇ ਵਿਹੜੇ 'ਚੋਂ, ਮੈਂ ਤਾਂ ਹੁੰਦਾ ਹੈ। ਤਾਂ ਪਿਆਰਿਓ, ਇਹਦੇ ਮਾਂ ਦਾ ਰੁਤਬਾ, ਮਾਂ ਵਰਗਾ ਕ੍ਰਿਸ਼ਨਾਵਾਂ ਬੂਟਾ ਕਿਧਰੇ ਨਜ਼ਰ ਨਾ ਆਵੇ, ਰੱਬ ਵੀ ਲੈ ਕੇ ਸ਼ਾਮਧਾਰੀ ਇਸ ਨੂੰ ਸਵਰਗ ਬਣਾਏ, ਚੰਗੇ ਮੰਦੇ ਥਾਂ ਤੋਂ ਮਾਵਾਂ ਟੋਕਦੀਆਂ, ਜਾਵੇ ਬੱਚਾ ਪਾਸੇ ਮਾਵਾਂ ਰੋਕਦੀਆਂ, ਐਡੀਆਂ ਗੂੜੀਆਂ ਛਾਵਾਂ ਕਿਧਰੇ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਐਸੀ ਮਾਂ ਸੀ ਭਾਈ ਮਰਦਾਨਾ ਜੀ ਦੀ, ਜਿਨ੍ਹਾਂ ਦਾ ਜ਼ਿਕਰ ਮੈਂ ਕਰਦਾ ਜਾਵਾਂ ਕਿ ਆਹ ਕੀਰਤਨ ਦਾ ਜਨਮ ਕਿੱਥੋਂ ਹੋਇਆ, ਅੱਜ ਭੋਗ ਅਤੇ ਕੀਰਤਨ ਕਥਾ ਹੁੰਦੀ, ਇਹਦਾ ਜਨਮ ਹੋਇਆ ਮੇਰੇ ਸਾਹਿਬ। ਤਾਂ ਕਹਿਣ ਲੱਗੇ ਇੱਕ ਵਾਰ ਮਹਾਰਾਜ ਦਾ ਵਿਆਹ ਇੱਥੇ ਹੋਇਆ,
ਹੁਣ ਤੁਸੀਂ ਮੈਂ ਬੇਨਤੀ ਕੀਤੀ ਵੀ ਅੱਖ ਮੰਗਿਓ ਹੋਰ ਨਾ ਕੋਈ ਮੰਗਿਓ, ਕਿਉਂਕਿ ਰਾਏ ਬੁਲਾਰ ਕਹਿੰਦਾ ਬਾਬਾ ਕਰੋੜਾਂ ਪਤੀਆਂ ਮੈਂ ਪਰ ਤੇਰੇ ਤੋਂ ਇੱਕ ਚੀਜ਼ ਮੰਗਦਾ, ਅੱਜ ਸਤਿਗੁਰੂ ਕਹਿੰਦੇ ਮੰਗ ਭਲਿਆ, ਕੋਈ ਤੇ ਕਿਸੇ ਨੂੰ 10 ਰੁਪਈਏ ਨਹੀਂ ਦਿੰਦਾ, ਤੂੰ 750 ਮੁਰੱਬਾ ਗੁਰੂ ਨਾਨਕ ਦੇ ਘਰ ਨੂੰ ਦੇ ਚੱਲਿਆ ਹੈ, ਮੰਗ ਕੀ ਮੰਗਦਾ ਹੈ, ਪਤਾ ਕੀ ਮੰਗਿਆ, ਆਹ ਮੰਗਿਆ ਕਰੋ। ਕਹਿਣ ਲੱਗੇ ਇੱਕੋ ਮੰਗ ਮੈਂ ਸੱਜਣਾ ਮੰਗਦਾ ਹੈ, ਧੜਕਣ ਤੇਰੀ ਤੇ ਦਿਲ ਮੇਰਾ ਹੋਵੇ, ਜਦੋਂ ਆਵੇ ਮੌਤ ਸਿਰ ਮੇਰੇ ਤੇ ਛੂਕਦੀ, ਗੋਦ ਤੇਰੀ ਤੇ ਸਿਰ ਮੇਰਾ ਹੋਵੇ। ਆਪੋ ਸਤਨਾਮ। ਤੇ ਜਿਸ ਦਿਨ ਰਾਏ ਬੁਲਾਰ ਦੀ ਮੌਤ ਆਈ ਨਾ, ਬਾਬਾ ਏਵਨ ਅੰਬਾਲ ਦੀ ਧਰਤੀ ਤੇ ਬੈਠਾ ਲਾਲੋ ਦੇ ਘਰ, ਕਹਿਣ ਲੱਗੇ ਵੀ ਮਰਦਾਨਿਆ ਤੂੰ ਆਪਣੇ ਗ੍ਰਾਂ ਚਲਾ ਜਾ, ਮੈਂ ਆਪਣੇ ਮਿੱਤਰ ਕੋਲ ਜਾਣਾ ਏ। ਹੁਣ ਜਦੋਂ ਮੌਤ ਆਉਂਦੀ ਨਾ, ਕੋਈ ਵੀ ਬੰਦਾ ਨੇੜੇ ਨਹੀਂ ਆਉਂਦਾ, ਚਾਹੇ ਕੋਈ ਸੱਤਾ ਦਾ ਮਾਲਕ ਹੈ, ਰਾਜ ਦਾ ਮਾਲਕ ਹੈ, ਜਿੱਦਣ ਮੌਤ ਆਉਂਦੀ ਹੈ ਇਹ ਰਾਜ ਸੱਤਾ ਦੇ ਵਿੱਚੋਂ ਹੀ ਲੈ ਜਾਂਦੀ ਹੈ। ਕਿਤੇ ਸਿਕੰਦਰ ਬਾਦਸ਼ਾਹ ਨੇ ਇਸ ਚੀਜ਼ ਨੂੰ ਸਾਹਮਣੇ ਰੱਖਿਆ ਸੀ, ਪਹੁੰਚੇ ਨੇ ਬਹੁਤ ਕਿਰਪਾ ਵਾਲੇ ਸਤਿਕਾਰਯੋਗ, ਸਾਰੇ ਪਰਿਵਾਰ ਦੇ ਵਿੱਚ ਪਿਆਰ ਪ੍ਰੇਮ ਹੈ, ਸਮਾਂ ਕਾਫੀ ਹੋ ਜਾਣਾ ਹੈ, ਸੰਗਤ ਵੱਲੋਂ ਭਾਵੇਂ ਇਸ਼ਾਰਾ ਹੋ ਗਿਆ ਮੈਨੂੰ ਪਰ ਵਕਤ ਵਿਚਾਰਨਾ ਪੈਣਾ। ਸਿਕੰਦਰ ਬਾਦਸ਼ਾਹ ਮੰਜੇ 'ਤੇ ਪਿਆ, ਗੱਲਾਂ ਕੀਮਤੀ ਜੇ ਪਿੱਛੇ ਤੱਕ ਸਰਵਣ ਕਰ ਲਿਓ, ਆਪਣੇ ਵਜ਼ੀਰ ਨੂੰ ਸੱਜ ਕੇ ਕਹਿੰਦਾ ਮਿੱਤਰਾ ਮਰ ਤੇ ਮੈਂ ਜਾਣਾ ਹੀ ਹੈ, ਪਰ ਇੱਕ ਕੰਮ ਕਰਦੀ, ਜਦੋਂ ਮੈਨੂੰ ਮੜੀਆਂ ਨੂੰ ਲੈ ਕੇ ਗਏ ਨਾ, ਮੇਰਾ ਅੰਤਮ ਸਮਾਂ ਜਿਹੜਾ ਤੁਸੀਂ ਸਾਂਭਣਾ ਹੈ, 4-5 ਸ਼ਰਤਾਂ ਪੂਰੀਆਂ ਕਰਦੀ। ਸੱਜਣਾ ਇੱਕ ਬੰਦਾ ਉਹ ਹੁੰਦਾ ਹੈ ਜਿਹੜਾ ਮਰਨ ਲੱਗਾ ਕਹਿ ਕੇ ਜਾਂਦਾ ਮੈਂ ਮਰ ਚੱਲਿਆ ਜੇ ਮੇਰੇ ਮਗਰੋਂ ਬਦਲਾ ਲੈ ਲਿਓ। ਇੱਕ ਬੰਦਾ ਮਰਦਾ ਮਰਦਾ ਕਹਿੰਦਾ ਸੱਜਣੋ ਮੈਂ ਚੱਲਿਆ ਜੀ, ਕਿਸੇ ਦਾ ਬੁਰਾ ਨਾ ਕਰਿਓ, ਗੱਡ ਕੇ ਆਪੋ ਸਤਨਾਮ। ਇਹਦੇ 4-5 ਸ਼ਰਤਾਂ ਪੂਰੀਆਂ ਕਰ ਦਿਓ, ਕਿਹੜੀਆਂ, ਧਿਆਨ ਇੱਧਰ ਰੱਖਿਓ, ਸਾਧ ਸੰਗਤ ਵਿਸ਼ੇ ਨਾਲ ਨਾ ਟੁੱਟਿਓ। ਇਹਦੇ ਨੰਬਰ 1 ਜਿਹੜੀ ਮੇਰੀ ਅਰਥੀ ਹੈ ਮੇਰੇ ਮੁੰਡਿਆਂ ਨੂੰ ਨਾ ਚੁਕਾਇਓ, ਬਿਲਕੁਲ ਮੇਰੇ ਮੁੰਡੇ ਮੇਰੀ ਅਰਥੀ ਨਾ ਚੁੱਕਣ। ਦੂਜਾ ਨੰਬਰ ਮੇਰੀ ਅਰਥੀ ਜਦੋਂ ਲੈ ਕੇ ਤੁਰੇ, ਕਿਉਂਕਿ ਹਿੰਦੁਸਤਾਨ ਦਾ ਬਾਦਸ਼ਾਹ ਮੈਂ, ਬੰਦੇ ਤਾਂ ਬਹੁਤ ਆਉਣਗੇ, ਅਤੇ ਮੇਰੀ ਅਰਥੀ ਨੂੰ ਲਿਜਾਂਦੇ ਲਿਜਾਂਦੇ ਕਿਰਪਾ ਕਰਿਓ ਇੱਕ ਬੋਰੀਆਂ ਭਰ ਕੇ ਪੈਸੇ ਸੁੱਟਿਓ। ਤੋਂ ਅੰਤ ਵੇਖੋ ਸਭ ਆਏ ਕਿੱਥੇ ਗਏ ਸੁਲਤਾਨ ਸਿਕੰਦਰ, ਮੌਤ ਨਾ ਛੱਡੇ ਪੀਰ ਪੈਗੰਬਰ। ਦੂਜਾ ਨੰਬਰ ਬੋਰੀਆਂ ਭਰ ਕੇ ਪੈਸੇ ਸੁੱਟਿਓ ਸ਼ਮਸ਼ਾਨ ਘਾਟ ਜ਼ਿਕਰ, ਤੀਜਾ ਕੰਮ ਕਰਿਓ ਕਿ ਮੇਰੇ ਪੈਰ ਅਤੇ ਦੋਵੇਂ ਹੱਥ ਖੱਪਣ ਦੇ ਵਿੱਚ ਇਕੱਠੇ ਨਾ ਕਰਿਓ, ਗੱਲ ਕੇ ਆਪੋ ਸਤਨਾਮ। ਚੌਥਾ ਕੰਮ ਇਹ ਕਰਿਓ ਕਿ ਜਦੋਂ ਮੈਨੂੰ ਦੁਖਨਾਉਣ ਲੱਗੇ ਨਾ, 25-30 ਤੋਪਾਂ ਦੇ ਪੈਰ ਅਸਮਾਨ ਵੱਲੋਂ ਕਰ ਦਿਓ। ਅਤੇ ਵਜ਼ੀਰ ਕਹਿੰਦਾ ਸਿਕੰਦਰ ਮੈਂ ਸੁਣਿਆ ਸੀ ਮੌਤ ਵੱਡਿਆਂ ਵੱਡਿਆਂ ਨੂੰ ਗਿੱਲਾ ਕਰ ਜਾਂਦੀ ਹੈ, ਮੈਨੂੰ ਲੱਗਦਾ ਤੇਰੇ ਦਿਮਾਗ ਵਿੱਚ ਵੀ ਫਰਕ ਪੈ ਗਿਆ, ਤੂੰ ਬਾਦਸ਼ਾਹ ਹਿੰਦੁਸਤਾਨ ਦਾ, ਸਾਰੀ ਦੁਨੀਆ ਤੇਰੀ ਮੁੱਠ ਦੇ ਵਿੱਚ ਹੈ, ਅਤੇ ਤੂੰ ਗੱਲਾਂ ਕਿੱਦਾਂ ਦੀਆਂ ਕਰਦਾ ਪਿਆ, ਕਹਿੰਦੇ ਭਲਿਆ ਮੈਨੂੰ ਅੱਗਾ ਦਿਸ ਪਿਆ। ਆਪਾਂ ਕਥਾ ਕਿਉਂ ਸੁਣਦੇ ਹਾਂ, ਇਹਨੂੰ ਕਥਾ ਸੁਣਾਈ ਸੀ ਇੱਕ ਫਕੀਰ ਮਲਕ ਨੇ, ਨਦੀ 'ਤੇ ਲੰਮੇ ਪਿਆ ਨੰਗਾ, ਅਤੇ ਸਿਕੰਦਰ ਬਾਦਸ਼ਾਹ ਨੂੰ ਕਹਿਣ ਲੱਗਾ ਕਿੱਥੇ ਚੱਲਿਆ, ਕਹਿੰਦਾ ਹਿੰਦੁਸਤਾਨ ਫਤਿਹ ਕਰਨਾ, ਕਹਿੰਦਾ ਫੇਰ ਕੀ ਕਰੇਗਾ, ਕਹਿੰਦਾ ਫੇਰ ਮੈਂ ਕਿਸੇ ਹੋਰ ਦੇਸ਼ ਨੂੰ ਜਿੱਤੂਗਾ, ਕਹਿੰਦਾ ਫੇਰ ਕੀ ਕਰੇਗਾ, ਕਹਿੰਦਾ ਸਾਰੀ ਦੁਨੀਆ ਜਿੱਤ ਲੂੰਗਾ, ਕਹਿੰਦਾ ਫੇਰ ਕੀ ਕਰੇਗਾ, ਕਹਿੰਦਾ ਕਮਾਲ ਦੀ ਗੱਲ ਹੈ ਮੈਂ ਸਾਰੀ ਦੁਨੀਆ ਜਿੱਤ ਲਈ ਹੈ, ਤੂੰ ਕਹਿੰਦਾ ਫੇਰ ਕੀ ਕਰੇਗਾ, ਕਹਿੰਦਾ ਫੇਰ ਮੈਂ ਰਾਮ ਕਰੂੰਗਾ। ਕਹਿੰਦਾ ਸਿਜਦਾ ਹੋਵੇ ਤੇਰੀ ਸੋਚ ਦੇ, ਇੰਨੀ ਦੁਨੀਆ ਦਾ ਲਹੂ ਪੀ ਕੇ ਰਾਮ ਕਰਨਾ ਹੀ ਮੇਰੇ ਵੱਲੇ, ਵੇਖ ਮੈਂ ਹੁਣੇ ਕਰੀ ਜਾਂਦਾ, ਯਾਦ ਰੱਖੀ ਸਿਕੰਦਰ ਤੈਨੂੰ ਰਾਮ ਨਹੀਂ ਮਿਲਣਾ, ਤੈਨੂੰ ਰਾਮ ਨਹੀਂ ਮਿਲਣਾ, ਇਹ ਗੱਲ ਮੇਰੀ ਪੱਕੀ ਹੋ। ਜਿਹੜਾ ਫਕੀਰ ਦੇ ਸਾਹਮਣੇ ਬੋਲਦਾ ਏ, ਗੁਰੂ ਨਾਨਕ ਦੇ ਘਰ ਦੇ ਸਾਹਮਣੇ ਛਾਤੀ ਚੌੜੀ ਕਰਦਾ, ਉਹਨੂੰ ਕਦੇ ਆਰਾਮ ਨਹੀਂ ਮਿਲ ਸਕਦਾ, ਇਹ ਗੱਲ ਪੱਕੀ ਹੈ। ਉਹੀ ਗੱਲ ਹੋਈ 33 ਸਾਲਾਂ ਦਾ ਸੀ ਭਰ ਜਵਾਨੀ 'ਚ ਸਿਕੰਦਰ ਜਦੋਂ ਮਰਨ ਲੱਗਾ, ਆਹ ਗੱਲਾਂ ਸਾਂਝੀਆਂ ਕਰ ਗਿਆ। ਅਤੇ ਵਜ਼ੀਰ ਕਹਿੰਦਾ ਦੱਸ ਤੇ ਦੇ ਮਾੜਾ ਜਿਹਾ, ਕਹਿੰਦਾ ਫਿਰ ਸੁਣ ਮੇਰੇ ਹੁੰਦੇ ਅਰਥੀ ਤਾਂ ਨਾ ਚੁੱਕਣ, ਲੋਕ ਵੇਖਣ ਕੀ ਹੈ ਜੋ ਬੰਦਾ ਮਰਿਆ ਏ, ਜਿਹਦੀ ਡਾਕਟਰਾਂ ਨੇ ਅਰਥੀ ਚੁੱਕੀ ਵੀ ਇਲਾਜ ਕੋਲੋਂ ਨਹੀਂ ਗਿਆ, ਕਹਿ ਦਿਓ ਸਤਨਾਮ। ਦੂਜਾ ਨੰਬਰ ਜਦੋਂ ਮੇਰੀ ਅਰਥੀ ਜਾਊ ਮਾਇਆ ਸੁੱਟਿਓ ਬੋਰੀਆਂ ਨਾ, ਲੋਕ ਵੇਖਣ ਅੱਜ ਜਿਹੜਾ ਬੰਦਾ ਮਰਿਆ ਜੇ, ਮਗਰ ਮਾਇਆ ਵੀ ਬੜੀ ਹੈ,
ਤੀਜਾ ਨੰਬਰ ਜਿਹੜਾ ਮੇਰਾ ਖੱਫਣ ਹੈ, ਦੋਵੇਂ ਬਾਹਾਂ ਬਾਹਰ ਕੱਢ ਦਿਓ ਲੱਤਾਂ, ਕਿ ਜਿਹੜਾ ਬੰਦਾ ਸੋਨੇ ਦੀ ਜੁੱਤੀ ਪਾਉਂਦਾ ਸੀ, ਸੋਨੇ ਦੇ ਭਾਂਡਿਆਂ 'ਚ ਖਾਂਦਾ ਸੀ, ਵੇਖੋ ਨੰਗੇ ਹੱਥ ਚੱਲਿਆ ਜੀ, ਦੁਆਈ ਰੱਬ ਦੀ। ਪੰਜਵੀਂ ਗੱਲ ਇਹ ਕਰਿਓ ਵੀ ਤੋਪਾਂ ਚਲਾਇਓ, ਲੋਕ ਵੇਖਣ ਵੀ ਅੱਜ ਉਹ ਬੰਦਾ ਮਰਿਆ ਹੈ ਜਿਹਦੇ ਮਗਰ ਪੂਰੀ ਦਿੱਲੀ ਖੜੋਤੀ ਹੈ, ਪਰ ਮੌਤ ਫਿਰ ਵੀ ਲੈ ਕੇ ਚਲੇਗੀ। ਗੱਲ ਕੀ ਆਪਣਾ ਸਤਨਾਮ ਸਿਕੰਦਰ ਦੀ ਮਾਂ ਇਕੱਠਿਆਂ ਕਰਦੀ, ਇਕੱਠਿਆਂ ਕਰਦੀ ਵਿਹੜੇ ਨੂੰ ਮਾਂ, ਫਿਰ ਕਹਿ ਕੇ ਮੈਂ ਸਮਾਪਤੀ ਕਰ ਜਾਵਾਂ। ਬੜਾ ਰੋਂਦੀ ਹੈ ਜਵਾਨ ਪੁੱਤ ਮਰ ਗਿਆ ਮਾਂ, ਇਹਦੇ ਸਿਕੰਦਰ ਦੀ ਮਾਂ ਇਕੱਠਿਆਂ ਕਰਦੀ ਵਿਹੜੇ ਨੂੰ, ਚਲੋ ਨੀ ਭੈਣੋ ਰੋਵਣ ਚਲੀਏ ਪੁੱਤ ਸਿਕੰਦਰ ਮੇਰੇ ਨੂੰ। ਕਬਰਾਂ ਦੇ ਵਿੱਚੋਂ ਆਵਾਜ਼ਾਂ ਆਈਆਂ ਜਦੋਂ ਮੜੀਆਂ 'ਚ ਗਏ, ਕਬਰਾਂ ਦੇ ਵਿੱਚੋਂ ਆਵਾਜ਼ਾਂ ਆਈਆਂ, ਛੱਡ ਮਾਂ ਝਗੜੇ ਝੇੜੇ ਨੂੰ, ਇੱਥੇ ਕਈ ਸਿਕੰਦਰ ਤੁਰ ਗਏ, ਤੂੰ ਰੋਵੇ ਕਿਹੜੇ ਕਿਹੜੇ ਨੂੰ, ਇੱਥੇ ਪਤਾ ਨਹੀਂ ਕਿੰਨੇ ਕੁ ਲੰਮੇ ਪੈ ਗਏ। ਜਿਵੇਂ ਪੁੱਛੈ ਅਸਮਾਨ ਫਰੀਦਾ, ਖੇਵਟ ਕਿਨ ਗਏ ਚਾਨਣ ਗੋਰਾਂ ਨਾਲ ਗੁਲਾਮੇ ਜੀ ਸਹੇ। ਅਸਮਾਨ ਨੇ ਧਰਤੀ ਨੂੰ ਪੁੱਛਿਆ, ਭੈਣੇ ਜਿਹੜੇ ਤੇਰੀ ਹਿੱਕ ਦੇ ਉੱਤੇ ਛਾਤੀਆਂ ਚੌੜੀਆਂ ਕਰਕੇ ਫੌਜਾਂ ਲਈ ਫਿਰਦੇ ਸੀ, ਕਿੱਥੇ ਅੱਜ ਇਹਦੀ ਥੱਲੇ ਚਲੇ ਗਏ? ਇਹ ਤੇ ਮੰਤਰੀ ਗੁਰੂ ਕੇ ਪਿਆਰੇ ਅਹੁਦਿਆਂ ਦੇ ਮਾਲਕ ਜਿਹੜੇ ਪਹੁੰਚੇ ਨੇ, ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਆਪ ਦੇ ਨਾਲ ਵਚਨ ਕਰਨੇ, ਕਿਉਂਕਿ ਚੰਗਾ ਮੰਤਰੀ, ਚੰਗਾ ਮੈਂਬਰ, ਚੰਗਾ ਜਿਹੜਾ ਸੱਜਣ ਹੈ ਉਹ ਕਰਮਾਣਾ ਮਿਲਦਾ ਹੈ, ਜਿਹੜਾ ਕਾਇਆ ਸਵਾਰ ਹੁੰਦਾ। ਤਾਂ ਇਹ ਸੀ ਅੰਤਰਾਜੇ ਦਾ। ਹੁਣ 2 ਮਿੰਟ ਦਾ ਮੇਰਾ ਮੈਂ ਮਾਫੀ ਚਾਹਾਂਗਾ ਕਿ ਗੁਰਮੁਖ ਦਾ ਅੰਤ ਕਿੱਦਾਂ ਹੁੰਦਾ। ਮਰਦਾਨੇ ਦਾ ਅੰਤ ਆਇਆ ਪਰਮੇਸ਼ਰ 1534 ਵਿੱਚ, ਗੁਰੂ ਨਾਨਕ ਕਹਿੰਦੇ ਮਰਦਾਨੇ ਚਾਦਰ ਵਿਛਾ ਕੋਲੇ ਰੱਖਦਾ ਸੀ, ਜਿੱਦਾਂ ਤੁਸੀਂ ਵਿਛਾਈ ਨਾ ਜਿੱਦੀ, ਕਹਿੰਦੇ ਲੰਮੇ ਪੈ ਜਾ, ਕਹਿੰਦੇ ਬਾਬਾ ਰਬਾਬ ਨਹੀਂ ਵਜਾਉਣੀ, ਕਹਿੰਦੇ ਅੱਜ ਅਸੀਂ ਵਜਾਵਾਂਗੇ ਆਪਣਾ ਸਤਨਾਮ, ਲੰਮੇ ਪੈ ਗਿਆ। ਮਹਾਰਾਜ ਕਹਿੰਦੇ ਤੇਰਾ ਵੇਲਾ ਆ ਗਿਆ ਮਿੱਤਰਾ, ਇਕੱਠੇ ਰਹੇ ਸੀ ਕਈ ਵਾਰੀ, ਭੁੱਖ ਵੇਖੀ ਤੇ ਵੇਖੀ, ਸੁੱਖ ਵੇਖੇ ਦੁੱਖ ਵੇਖੇ, ਗਰੀਬੀਆਂ ਵੇਖੀਆਂ ਮੀਰੀਆਂ, ਕਦੇ ਤੇਰੀ ਤਾਰ ਟੁੱਟੀ ਮੈਂ ਗੱਢ ਦਿੱਤੀ, ਕਦੇ ਤੂੰ ਗੱਢ ਦਿੱਤੀ, ਪਰ ਮਿੱਤਰਾ ਅੱਜ ਤੇਰੀ ਜ਼ਿੰਦਗੀ ਦੀ ਤਾਰ ਟੁੱਟ ਚੱਲੀ, ਇਹਨੂੰ ਮੈਂ ਵੀ ਗੰਢ ਨਹੀਂ ਸਕਦਾ, ਇਹ ਸਾਹਿਬ ਦਾ ਹੁਕਮ ਹੈ। ਬਸ ਇੱਕ ਕਿਰਪਾ ਕਰਦੇ, 52 ਸਾਲ ਤੈਂ ਕੀਰਤਨ ਸੁਣਾਇਆ ਏ, ਅੱਜ ਮੈਨੂੰ ਸੁਣਾ ਦਿੰਦੇ। ਬਸ ਲੰਮੇ ਪੈ ਗਿਆ, ਗੁਰੂ ਨਾਨਕ ਨੇ ਰਬਾਬ ਪਕੜੀ, ਕਹਿੰਦੇ ਅੱਗੇ ਤੂੰ ਸੁਣਾਉਂਦਾ ਸੀ ਅੱਜ ਮੈਂ ਸੁਣਾਉਣਾ ਏ। ਜਿਹੜੇ ਨੇਕੀ ਕਮਾ ਕੇ ਜਾਂਦੇ ਨਾ ਦੁਨੀਆਂ 'ਚੋਂ, ਉਹਨਾਂ ਦਾ ਰੱਬ ਕੀਰਤਨ ਕਰਦਾ ਏ, ਅਤੇ ਜਿਹੜੇ ਮਾੜੇ ਕੰਮ ਕਰਕੇ ਜਾਂਦੇ ਉਹਨਾਂ ਨੂੰ ਦੋਜਕ। ਮੇਰੇ ਗੁਰੂ ਨਾਨਕ ਬਹਿ ਗਏ ਉੱਥੇ, ਇਹਦੇ ਵਾਲਿਆਂ ਬਹਿ, ਸੰਗਤਾਂ ਆਈਆਂ, ਮਰਦਾਨੇ ਦਾ ਸਰੀਰ ਪਿਆਏ। ਮੇਰੇ ਬਾਬੇ ਨੇ ਸ਼ਬਦ ਗਾਵਿਆ, ਧਨ ਜੋਬਣ ਅਰ ਫੁੱਲੜਾ, ਨਾਠੀ ਅਰੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉਂ, ਢੁੱਲ ਢੁੱਲ ਜੁੰਮਣ ਹਾਰ, ਰੰਗ ਮਾਣ ਲੈ ਪਿਆਰਿਆ, ਜਾਂ ਜੋਬਣ ਲਾਓ ਫੁੱਲਾ, ਦਿਨ ਥੋੜੇ ਥੱਕੇ ਭਇਆ ਪੁਰਾਣਾ ਚੋਲਾ। ਕਹਿੰਦੇ ਰੰਗ ਮਾਣ ਪਈ, ਦਿਨ ਮੁੱਕਦੇ ਜਾਂਦੇ ਆਪਣੇ, ਮੌਤ ਸਿਰ 'ਤੇ ਖੜੋਤੀ ਹੈ। ਪੁੱਛਿਆ ਸੀ ਕਿਸੇ ਬਾਬੇ ਨੇ ਮਰਦਾਨਿਆਂ, ਮੌਤ ਕਿੰਨੀ ਦੂਰ ਹੈ? ਇਹਦੇ ਜੀ ਘੜੀ ਦਾ ਨਹੀਂ ਪਤਾ, ਇਹਦੇ ਵਾਲਿਆਂ ਤੋਂ ਦੱਸ ਮੌਤ ਕਿੰਨੀ ਕੁ ਦੂਰ ਹੈ, ਇਹਦੇ ਕੱਲ੍ਹ ਦਾ ਨਹੀਂ ਪਤਾ। ਗੁਰੂ ਨਾਨਕ ਕਹਿੰਦੇ ਮੈਂ ਦੱਸਾਂ, ਤੁਸੀਂ ਦੋਵੇਂ ਭੁਲੇਖੇ ਜੀਏ, ਮੌਤ ਬੰਦੇ ਤੋਂ 1 ਗਿੱਠ ਅਤੇ 4 ਇੰਚ ਦੂਰ ਹੈ। ਆਪਣੇ ਤੋਂ ਬਹੁਤ 1 ਗਿੱਠ 4 ਇੰਚ ਕਿਉਂ? ਕਿਉਂਕਿ ਛਾਤੀ ਤੋਂ ਸਾਹ ਭਰਦਾ 1 ਗਿੱਠ ਹੈ, 4 ਇੰਚ ਉੱਤੇ ਲਾ ਕੇ ਗਲੇ 'ਚੋਂ ਬਾਹਰ ਆਉਂਦਾ ਹੈ। ਮੈਂ ਬਾਬਾ ਕਹਿੰਦਾ ਮੈਂ ਤੁਹਾਨੂੰ ਨਹੀਂ ਦੱਸਣਾ, ਮੈਂ ਪੂਰੀ ਦੁਨੀਆ ਨੂੰ ਦੱਸਾਂਗਾ ਮੌਤ ਕਿੰਨੀ ਦੂਰ ਹੈ। ਮਰਦਾਨਿਆਂ ਰਬਾਬ ਛੇੜ, ਦਰਬਾਰ ਸਿੰਘ ਦੇ ਰਾਗੀ ਸਾਹਿਬਾਨ ਕੀਰਤਨ ਕਰਕੇ ਗਏ ਨੇ, ਦਾਸ ਖਿਮਾ ਮੰਗਣ ਲੱਗੇ, ਮਰਦਾਨਿਆਂ ਰਬਾਬ ਛੇੜ। ਅਤੇ ਸਾਹਿਬ ਨੇ ਫਿਰ ਸ਼ਬਦ ਪੜਿਆ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੁਲਤ ਨਾ ਜਾਣਾ ਬੰਦਿਆ, ਇੱਥੇ ਮੌਤ ਹੈ। ਜੇ ਤੇ ਸਾਹ ਆ ਗਿਆ ਤੇ ਚੜ੍ਹਦੀ ਕੜਾਈ, ਤੇ ਜੇ ਮੁੱਕ ਗਿਆ ਤੇ ਮੁੜ ਕੇ ਕੋਈ ਨਹੀਂ ਪੁੱਛਦਾ। ਹਾਂ, ਜਿਹਨੇ ਨੇਕੀ ਕੀਤੀ ਉਹਦਾ ਨਾਂ ਜ਼ਰੂਰ ਲਿਆ ਜਾਂਦਾ ਹੈ। ਸੁਚਰੀ ਸੇਵਾ ਪ੍ਰਵਾਨ ਕਰਿਓ, ਗੁਰੂ ਦੀ ਹਜ਼ੂਰੀ ਵਿੱਚ ਸਤਿਕਾਰਯੋਗ ਬੀਬੀ ਬਿੰਦਰਜੀਤ ਕੌਰ ਜੀ ਔਰ ਉਹਨਾਂ ਦੇ ਨਾਲ ਮੈਂਬਰ ਸਾਹਿਬਾਨ ਸਰਦਾਰ ਜਰਨੈਲ ਸਿੰਘ ਜੀ ਡੋਗਰਾਵਾਲ ਸਾਹਿਬ, ਹੋਰ ਸੰਗਤਾਂ ਪਹੁੰਚੀਆਂ ਨੇ ਅਤੇ ਮੇਰੇ ਬਹੁਤ ਸਤਿਕਾਰਯੋਗ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਤੁਹਾਡੀ ਸੇਵਾ ਕਰ ਰਿਹਾ ਹੈ।
अति माण वाली गल मैं गुरु साहब अगर बेनती करता हाँ महाराज जी को कृपा देन एस डी बी सी के सकत्र साहबान सरदार महेंद्र सिंह जी आली साहब इन्होंने इस बच्चे गरीबी चो चुक के आजाद संगत की सेवा निभाया है। सो महाराज कृपा कर सारी संत सत्कार योग साडे मैंबर साहब सरदार जरनैल सिंह जी भाई भजन सिंह जी सरदार पंदर सिंह जी सरपंच साहबान व्यंग गुरुआ पुछियों के नाम लवानी तो सवाल लवेरा हो जाना है। आओ सात संगत आप ही की सेवा कर दें बच्चे व्यंत बोलो जल्दी माफ कर दौ परिवार का धन्यवाद जिन्होंने अपने बच्चे जान के समा दिता है क्योंकि असी इस चीज़ के लायक नहीं है। ये वड्डा दरबार है उच्चा तख्त है ये गुरु नानक देव कोई गा नहीं सकता। बुलाओ फतेह जी रहेगी बहार तो फूल खिलते रहेंगे जिंदगी रही तो फिर मिलते रहेंगे। वाहिगुरु जी का खालसा वाहिगुरु जी की फतेह सतनाम ਵਾਹਿਗੁਰੂ ਸਾਹਿਬ ਸਬਦ ਗਾਮਿਆਈਆਂ ਸਬਦੋ ਨਾ ਗਾਓ ਹਰੀ ਮੇਰਾ ਮਨ ਜੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰਿਆ ਸਦਾ ਰਹੋ ਹਰ ਨਾਮ ਦੇ ਹਰ ਨਾਮ ਰਹੋ ਤੂੰ ਮਨ ਮੇਰੇ ਤੂੰ ਸਭ ਸਾਰਨਾ ਕੰਮੀ ਕਾਰ ਤੋਂ ਕਰੇ ਤੇਰਾ ਕਾਰ ਸਭ ਸਵਾਰਨਾ ਸਭਨਾ ਗੱਲਾਂ ਸੁਪਰਾਤ ਸੁਆਮੀ ਸੁਰਗਾ ਮਨੋ ਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਜੇ ਸਾਹਿਬਾ ਕਾ ਨਾਹੀ ਘਰਦੇ ਰਹਿ ਭਰਤਾ ਤੇਰੇ ਸਭ ਕਿਸ ਹੈ ਜਿਸ ਜੇ ਸੋ ਪਾਵੇ ਸਦਾ ਸੁਖ ਸਦਾ ਤੇਰੀ ਨਾਮ ਮਨ ਵਸਾਵੇ ਨਾਮ ਦਿਨ ਕਹਿ ਮਨ ਵਸਿਆ ਵਾਜੇ ਸੁਰਗ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਾ ਨਾਹੀ ਘਰਦੇ ਰਹਿ ਸਾਚਾ ਨਾਮ ਮੇਰਾ ਆਧਾਰ ਸਾਚ ਨਾਮ ਆਧਾਰ ਮੇਰਾ ਦੁੱਖਾਂ ਸਭ ਗਵਾਈਆਂ ਪਰ ਸਾਧ ਸੁਖਮਾ ਨਾਏ ਵਸਿਆ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਬਿਟਾਉ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਮ ਸੁਣੋ ਸੰਤ ਹੋ ਸਭ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰ ਵਾਜੇ ਪੰਜ ਸੌ ਤਿਤ ਘਰ ਸੁਭਾਗੈ ਘਰ ਸੁਭਾਗੈ ਸਬਦ ਵਾਜੇ ਕਲਾ ਜਿਤ ਘਰ ਧਾਰੀਆ ਪੰਜ ਦੂਤ ਉਦਵਾਸ ਕੀਤੇ ਕਾਲ ਕੰਤ ਕੋ ਮਾਰਿਆ ਹੋਰ ਕਰਮ ਪਾਇਆ ਤੁਧ ਜਿਨ ਕਉ ਤੇ ਨਾਮ ਹਰ ਕੈ ਲਾਗੇ ਕਹਿ ਨਾਨਕ ਤਹਿ ਸੁਖ ਹੋਆ ਜਿਤ ਘਰ ਅਨਹਦ ਵਾਜੇ ਅਣਦ ਸੁਣੋ ਵਡ ਭਾਗੀਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੂਖ ਰੋਗ ਸੰਤਾ ਦੇ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸੰਸੇ ਪੂਰੇ ਗੁਰਤੇ ਜਾਣੀ ਸੁਣਦੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਿਆ ਭਾਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਦੂਰੇ ਸੁਣਦੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਿਆ ਭਾਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਦੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁੰਡਾ ਕੋ ਕੋ
ਆਪ ਜੀ
Thank you.
करते हनुमान अजंते वाहे पाए राणा राम गोरा राम नाथम कबीर द्वारिया को अपनी कोई न मंदर की औकी करी न दिखन दे अपना बिरद समाधि हाथ जीरा कर अपने का सास सास धत काल हो वैसे सुख सामा के नूरिया रसा भजन सच्चा सब जिस पास मैया तो सब नी वागुरु साहिब जी सूरत महला क्या कह सिमर सब कसी पाई है बिरती पालना जाई इस प्रभ त्याग अवर कचरा चाह जो सब मैं रहा समाई क्या कह सिमर सब कसी पाई है बिरती पालना जाई इस सब त्याग अवर कचरा चाह जो सब समाई हर हर सिमर संत गोपाला साध संत मेरे नाम त्याग पूर्ण होवे भला रहाओ सार प्रतिपाल प्रेम सहज कर लाव तुम्हारी विसरत जगत जीवन कैसे पाव सार समाल यदि प्रतिपाल प्रेम सहज कर लाव जगत जीवन कैसी पावे वाहिगुरु जी का खालसा वाहिगुरु जी की फतेह। ये कुदरत का रिज़्म है जो आया है उसने एक दिन चले जाना है। ये उस मालिक की खेती है वो पक्की लै जाए कच्ची लै जाए ये उसकी मर्जी है उसके अनुसार। माता जी साढ़े दरमियान काफ़ी लंबा समा विचरते रहे उन्होंने बाग परिवार अजनाले के नाल तल्लुक रखता सी और उन्होंने बच्चे इतने सुल्तानपुर लोधी में भी आके विचरे चार पुत्र ने माता जी ने दो मेरिया भैन ने और मैं काफ़ी नज़दीक तो होके माता जी के अखीरले समय के माल साहब के परिवार को उन्होंने सेवा करते देखा। बहुत बार उन्होंने माल साहब आप माता जी को लैके आते उन्होंने पत्नी कुछ वाइफ को भी लैन आना
हमें जरूर पूछना कि की हाल है। और जेकर बुजुर्गों की इसे तरह नाल देखभाल होती रहे तो मैं समझदा कि असी उस मालक के दरबार से जो अपनी बाणी जावे तो जरूर वो मालक सानू मिलेगा। मैं माता जी बेनती करूँगा कि साडे वजीर उन्होंने मैंबर पार्लीमेंट सरदार साहब सरदार रणजीत सिंह जी ब्रह्मपुरा साहब उन्होंने भी अचानक जाना पिया मीटिंग वास्ते दिल्ली, उन्होंने भी इतने हाजिरी लगाई सी। मैं दास जड़ा है वो ढिल्लों साहब वालों नानक ब्रह्मपुरा साहब वालों इस दुख की घड़ी में इस परिवार के नाल शरीक हाँ। और उस तो बाद मेरे को सरदार नवदीप सिंह चीमा जी एम एल ए साहब के दोनों पीए बैठे ने रवि जी बलजिंदर जी, उन्होंने भी दसिया क्योंकि कल शामी इतने एक मीटिंग सी जो सुल्तानपुर के विकास संबंधी सी उस आए थे सारे जने और अचानक उन्होंने भी चंडीगढ़ जाना पाया। उन्होंने भी शोक स्नेह के शोक सभा के अपनी जी हाजरी है उसू मेरे द्वारा या बलजिंदर सिंह पीए द्वारा जोड़ा है वो लगा बेनती की है। उस तो अलावा साढ़े को सरविंदर सिंह जी आदि साहब बैठे ने सिकंदर साहब और साढ़े दरम्यान होर भी बहुत सारिया महान शख्सियतां जड़िया ने वो साढ़े दरम्यान बैठिया ने। सब तो पहला मैं बेनती करांगा साढ़े श्रोमणी गुरुद्वारा प्रबंधक कमेटी के मैंबर सरदार साहब सरदार जरनैल सिंह जी डोगरावाला साहब को कि वो दो मिनट भी समय का ध्यान सारे रखे बंदे सज्जन दो मिनट भी वो माइक पर आन अज की इस शोक सभा के अपने वालों श्रद्धांजलि देंगे। जनता अमृत बिलाके अपने सपुत्रां उच्चिया मंजिलों से पहुँचाने वाले परम सन्मानयोग माता सुरिंदर कौर जी की अंतम अरदास में शामिल होने लिए आए गुरु प्यारे गुरु सवारी गुरु रूप साध संग जीओ आचर सहित फतेह प्रवान करना जी। वाहिगुरु जी का खालसा वाहिगुरु जी की फतेह। सतगुरु का फरमान है सतगुर भाणे अपने वह परिवार सदाया मत कोई पिछे रोसी सोमा मोल ना पाया। सतगुर फरमाते ने साजन मेरे रंगले जाए सुतेजी रान हम भी वंजा डोमनी रोवा चेरी मान। अज उस महान माता सुरिंदर कौर जी नू जिन्होंने इस समाज को सजन में बहुत बड़ा हिस्सा पाया उन्होंने सपुत्र सर तजिंदर सिंह जी साह सुपत सुखविंदर सिंह जी मान साहब जो प्रताप प्रधान ने पटवार यूनियन के जिन्होंने साढ़े इलाके जिते बहुत बड़ा मान सम्मान बख्या उतें माता जी का नाम रोशन करने वाला हिस्सा पाया। माता जी बहुत वही फुलवाड़ी के मालक सन चार पुत्र दो धियां माता जी ने सारे पुत्रों को सारे अपने धियां इस समाज के हानि बनाने वाला जरूर योगदान पाया। गुरु प्यारी सतसंग जी माँ बारे जो कहा जाए तो बहुत कुछ कहना औखा है क्योंकि माँ का हिस्सा दुनिया तो अनोखा है। माँ को क्या पकाया गुरु साहब ने गुरदेव माता गुरदेव पिता और माता जी ने कवि ने लिखा है माँ होती हो माँ दुनिया वाले हो किसी कवि ने कहा है माँ वर्गा तुम चाहवा बूटा मैं कितने नजर ना दे जिको छां उधारी लेके रब ने स्वर्ग बनाए। माता जी ने सपुत्र साहब सुखविंदर सिंह जी महाल जेडे पटवार यूनिटी प्रधान वजो सेवा निभाते हैं उन्हों का बड़ा इस इलाके नहीं मैं समझा कि पंजाब भी उन्हों का सत्कार का ना लिया जाता है। गुरु प्यारे सतसंग जी मैं बहुत समा नहीं लेना क्योंकि बहुत ही सत्कार बनिया शखीत एम एल ए साहब अजनाला साहब भी इतने आए हुए हैं और सार गुरदेव सिंह जी खालसा जो साढ़े श्रोमणी अकाली दल के सीनियर लीडर ने सार दिनेश धीर जी जो सबका प्रधान ने नगर कौंसल के वही परिवार
दुख साझा करना आए ने सात दरबार सिंह जी मुजफ्फर कौंसलर साहब नाम सिंह जी ते होर बहुत सारे सरकार जो जिदा इस पंडाल मां श्रद्धा के फुल भेट कर रहे हैं। मैं उस प्यारी मां के चरणा ही चुका के उन्होंने श्रद्धा के फुल भेट करना साढ़े इलाके का सत्कार मां जो बीबी ਸਾਡੀ ਭੈਣ ਡਾਕਟਰ ਸੁੰਦਰਜੀਤ ਕੌਰ ਜੀ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਨੇ। ਮੈਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਸੀਸ ਝੁਕਾ ਕੇ ਉਸ ਮਾਂ ਦੇ ਚਰਨਾਂ ਸੀਸ ਝੁਕਾ ਕੇ ਗੁਰੂ ਸ਼ਬਦ ਰਾਹੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਸੰਬਤ ਸਾਹਿਬ ਲਿਖਿਆ ਨਿਰਕਰ ਪਾਵੋ ਤੇਲ ਦਿਓ ਸਜਣ ਸਿਸਰੀਆਂ ਜੋ ਹੋਵੇ ਸਹਿਬ ਸੋ ਮੇਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪ੍ਰਧਾਨ ਜੀ ਦੇ ਮਾਤਾ ਦੇ ਲਈ ਅੰਤਿਮ ਅਰਦਾਸ ਵਿੱਚ ਤੁਸੀਂ ਸਭ ਸ਼ਾਮਿਲ ਹੋਏ ਹੋ। ਜਿਵੇਂ ਕਿ ਭਾਈ ਜੀ ਨੇ ਪਹਿਲਾਂ ਹੀ ਕਿਹਾ ਸੀ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ 40-50-60 ਇਸ ਤੋਂ ਜ਼ਿਆਦਾ ਜਿਹੜੀ ਹੈ ਉਮਰ ਨਹੀਂ ਹੈ। ਮਾਤਾ ਜੀ ਇੰਨੀ ਉਮਰ ਭੋਗ ਕੇ ਗਏ ਨੇ। ਇੱਕ ਮਾਂ ਦਾ ਜਿਹੜਾ ਵਿਛੋੜਾ ਹੈ ਉਹ ਅਸੀਂ ਕਦੇ ਵੀ ਜਿਹੜਾ ਹੈ ਸਹਿ ਨਹੀਂ ਸਕਦੇ। ਉਹ ਜਿਹੜਾ ਇੱਕ ਖਾਲੀ ਸਾਡੇ ਦਿਲ ਵਿੱਚ ਇੱਕ ਛੱਡ ਜਾਂਦੇ ਨੇ ਉਹ ਜਗ੍ਹਾ ਕੋਈ ਭਰ ਨਹੀਂ ਸਕਦਾ। ਪਰੰਤੂ ਇੰਨੀ ਉਮਰ ਲੈ ਕੇ ਆਪਣੇ ਬੱਚੇ ਆਪਣੇ ਪੋਤੇ ਆਪਣੇ ਪੋਤੀਆਂ ਆਪਣੀਆਂ ਦੋਤੀਆਂ ਦੋਤੇ ਜੋ ਸਭ ਉਹ ਦੇਖ ਕੇ ਗਏ ਨੇ ਇਹ ਪਰਮਾਤਮਾ ਵੱਲੋਂ ਬਖਸ਼ਿਸ਼ ਹੋਈ ਹੈ। ਮੈਂ ਸੰਪੂਰਨ ਪਰਿਵਾਰ ਨੂੰ ਇਹ ਜਿਹੜਾ ਵਿਛੋੜਾ ਹੈ ਇਹ ਚੱਲਣ ਦੀ ਜਿਹੜੀ ਵਾਰੀ ਬਖਸ਼ੇ ਪਰਮਾਤਮਾ ਮੈਂ ਪਰਮਾਤਮਾ ਨੂੰ ਇਹ ਅਰਦਾਸ ਕਰਦੀ ਹਾਂ ਅਤੇ ਵਿਛੜੀ ਹੋਈ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਜਗ੍ਹਾ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਕਿਉਂਕਿ ਸਮਾਂ ਜ਼ਿਆਦਾ ਹੋ ਗਿਆ ਹੈ ਮੈਂ ਬੇਨਤੀ ਕਰਾਂਗਾ ਸਾਡੇ ਸਾਬਕਾ MLA ਔਰ ਸਾਬਕਾ ਧੰਨ ਧੰਨ ਸਾਹਿਬ ਸ੍ਰੀ ਗ੍ਰੰਥ ਸਾਹਿਬ ਜੀ ਹਜ਼ੂਰੀ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਮਾਤਾ ਸੁਰਿੰਦਰ ਕੌਰ ਜੀ ਦੇ ਅੰਤਿਮ ਅਰਦਾਸਿਕ ਪੱਤਰ ਵਿੱਚ ਸਤਿਕਾਰਯੋਗ ਸਾਹ ਸੰਗਤ ਜੀ ਸਤਿਕਾਮਨਾ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਇੱਕ ਮਾਣ ਆ ਮਨ ਲਗਾਏ ਮੰਡਲ ਮੇ ਆਏ ਜੋ ਆਇਆ ਸੋ ਚਾਸੀ ਸਭ ਦੀ ਆਈ ਵਾਰੀ ਹੈ। ਪਰ ਜਿਸ ਤਰ੍ਹਾਂ ਇਸ ਪਰਿਵਾਰ ਦੀ ਇੱਥੇ ਸਟੇਜ ਸ਼ਕਤੀ ਸਾਹਿਬ ਦੱਸਦੇ ਪਏ ਸਨ ਡੋਗਰਾਲਾ ਸਾਹਿਬ ਦੱਸਦੇ ਪਏ ਸਨ ਕਿ ਪਿਛੋਕੜ ਹੈ ਨਾਲੇ ਦਾ ਅਤੇ ਅਸੀਂ ਨਾਲੇ 'ਚ ਕਹਿੰਦੇ ਸਿਰਫ ਇੱਕ ਪਾਰਟੀ ਬਾਜੀ ਕਰਕੇ ਨਹੀਂ ਜਿੱਥੇ ਵੀ ਇਨਸਾਨੀਅਤ ਅਤੇ ਸੱਚਾਈ ਦੀ ਲੋੜ ਪੈਂਦੀ ਆ ਇਹ ਪਰਿਵਾਰ ਭਾਵੇਂ ਕਿਸੇ ਧਰਮ ਦੀ ਕਿਸੇ ਮਜ਼ਹਬ ਦੀ ਕਿਸੇ ਨੂੰ ਵੀ ਲੋੜ ਹੁੰਦੀ ਆ ਮੋਢੇ ਨਾਲ ਮੋਢਾ ਦੇਖ ਕੇ ਬੋਲਦਾ ਹੈ। ਇਹ ਬੜੀ ਵੱਡੀ ਸਿਫਤ ਇਸ ਪਰਿਵਾਰ ਜਿੱਥੇ ਇਹਨਾਂ ਦੇ ਵੱਡੇ ਭਰਾ ਕਾਂਗਰਸ ਲੈਗੀ 'ਚ ਸਾਹਿਬ ਤਜਿੰਦਰ ਸਿੰਘ ਜੀ ਸੈਕਟਰੀ ਸਨ ਉਹਨਾਂ ਤੋਂ ਦੋ ਨੰਬਰ ਦੇ ਪ੍ਰਧਾਨ ਸਾਹਿਬ ਸਾਹ ਸੁਰਿੰਦਰ ਸਿੰਘ ਜੀ ਸੁਰਿੰਦਰ ਸਿੰਘ ਜੀ ਸਰ ਬਲਜਿੰਦਰ ਸਿੰਘ ਜੀ ਮਾਹ ਸਾਹਿਬ ਜਿਹੜੇ ਸਾਡੇ ਉੱਥੇ MC ਵੀ ਨੇ ਛੋਟੇ ਜਿਹੜੇ ਸਾਡੇ ਯੂਥ ਦੇ ਜਨਰਲ ਸਕੱਤਰ ਅਤੇ ਸਰਪੰਚ ਸਾਹਿਬ ਨੇ ਡੱਬਾਵਾਲ ਤੋਂ ਅਤੇ ਕਿਸ ਜੇ ਮੈਂ ਪਰਿਵਾਰ ਦੇ ਗੁਣਾਂ ਬਾਰੇ ਦੱਸਣ ਲੱਗਾ ਤਾਂ ਮੇਰੇ ਕੋਲ ਸ਼ਬਦ ਬੜੇ ਘੱਟ ਰਹਿ ਜਾਂਦੇ ਨੇ ਕਿਉਂਕਿ ਇਹਨਾਂ ਪਰਿਵਾਰਾਂ ਵਰਕਰ ਦੇ ਹਰ ਪਾਰਟੀ ਵੀ ਹੁੰਦੇ ਨੇ ਪਰ ਕਈ ਪਰਿਵਾਰਾਂ ਨਾਲ ਦਿਲਾਂ ਦਾ ਪਿਆਰ ਹੁੰਦਾ ਹੈ ਦੋਵਾਂ ਦੇ ਪਿਆਰ ਹੁੰਦੇ ਨੇ। ਇਹ ਪਰਿਵਾਰ ਨੇ ਹਮੇਸ਼ਾ ਹੀ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਪਈ ਆ ਭਾਵੇਂ ਦੁੱਖ ਹੋਵੇ ਭਾਵੇਂ ਸੁੱਖ ਹੋਵੇ ਹਮੇਸ਼ਾ ਹੀ ਮੋਢੇ ਨਾਲ ਮੋਢਾ ਦੇ ਕੇ ਸਾਡਾ ਸਾਥ ਦਿੱਤਾ ਹੈ। ਖਾਲਸਾ ਜੀ ਗੱਲਾਂ ਕਰਨੀਆਂ ਦੇ ਸਿਖਾਲੀਆਂ ਨੇ ਇੱਥੇ ਕਥਾ ਵੀ ਕਥਾਵਾਚਕ ਵੀ ਰਾਜੇ ਪਾਤਸ਼ਾਹ ਸਿਕੰਦਰ ਬਾਰੇ ਬੋਲ ਕੇ ਗਏ ਨੇ ਹਿੰਦੁਸਤਾਨ ਦਾ ਇੱਕ ਰਾਜਾ ਹੋਇਆ ਰਾਜਾ ਪਾਤਸ਼ਾਹ ਅਕਬਰ ਕਹਿੰਦੇ ਨੇ ਚਲੋ ਅਕਬਰ ਬਾਦਸ਼ਾਹ ਦੀ ਮਾਤਾ ਸਵਰਗਵਾਸ ਹੋਈ ਅਤੇ ਉਹਦੇ ਪਹਿਲਕਾਰਾਂ ਨੇ ਉਹਨੂੰ ਪੁੱਛਿਆ ਕਿ ਅਕਬਰ ਬਾਦਸ਼ਾਹ ਜੀ ਤੁਹਾਡੇ ਅੱਖਾਂ 'ਚੋਂ ਅੱਥਰੂ ਕਿਉਂ ਡਿੱਗਦੇ ਪਏ ਅਤੇ ਅੱਗੋਂ ਉਹਦੇ ਅਕਬਰ ਬਾਦਸ਼ਾਹ ਨੇ ਆਖਿਆ ਕਿ ਇਹ ਕਿੰਨੀ ਵੀ ਹਿੰਦੁਸਤਾਨ ਦਾ ਰਾਜ ਭਾ ਗਿਆ ਕਿੰਨੇ ਵੀ ਤੁਸੀਂ ਵਜ਼ੀਰ ਜੇ ਅਹਿਲਕਾਰ ਜੇ ਸਾਰੇ ਮੇਰੇ ਅੱਗੇ ਤੁਸੀਂ ਨਿਆਉਂਦੇ ਜੇ ਮੈਨੂੰ ਨਮਸਕਾਰ ਕਰਦੇ ਜੇ ਮੇਰੀ ਤੁਸੀਂ ਸਹਾਇਤਾ ਕਰਦੇ ਜੇ ਪਰ ਕਿਹੜੀ ਮੇਰੀ ਮਾਂ ਹੀ ਸਿਰਫ ਉਹ ਇੱਕ ਹੀ ਸੁਝਾਅ ਦੇ ਵਿੱਚ ਜਿਹੜੀ ਮੈਨੂੰ ਬੇਅੰਤ ਭਰਾ ਕਹਿ ਕੇ ਬੁਲਾਉਂਦੀ ਸੀ ਉਹ ਮੈਨੂੰ ਨਾ ਕਿਸੇ ਨੇ ਬੁਲਾਉਣਾ ਅਤੇ ਨਾ ਕਿਸੇ ਨੂੰ ਕੋਈ ਹੱਕ ਹੈ ਮੈਨੂੰ ਬੁਲਾਉਣ ਦਾ। ਮੇਰਾ ਕਹਿਣ ਤੋਂ ਭਾਵ ਇਹ ਆ ਜਿਹੜੀਆਂ ਮਾਂ ਦੀਆਂ ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ
मैं गुरु अगे यह अरदास करांगा कि इस विछड़ी हुई रूह नूं अपने चरणां च निवास बख्शे, भैन भरा सही भाणा मंदा बख्श पल बख्शे, इस तरह यह परिवार दिन गाउणी राह चाउणी रखियां करे। बहुत बहुत धन्यवाद। वाहेगुरु जी का खालसा, वाहेगुरु जी की फतेह। सत्कार नाल साहिब श्री गुरु नानक देव महाराज जी के चरणों की शोभ प्राप्त ते साहिब श्री गुरु ग्रंथ साहिब महाराज जी के जेरे सदारत जुड़ बैठी सात संगत जी, वाहेगुरु जी का खालसा, वाहेगुरु जी की फतेह। मेरे वीर के सखी साहब ने कहा है कि समय की बहुत घाट है। जिहड़े सियाने मनुख हुंदे ने ਉਹ ਸ਼ੁਰੂ ਤੋਂ ਹੀ ਸਮੇਂ ਨੂੰ ਵਿਚਾਰ ਕੇ ਚੱਲਦੇ ਨੇ। ਪਹਿਲਾਂ ਤੋਂ ਹੀ ਜਦੋਂ ਰਾਗੀ ਢਾਡੀ ਸਾਹਿਬਾਨ ਹੋਣ ਉਦੋਂ ਤੋਂ ਹੀ ਸਮੇਂ ਦੀ ਸੰਕੋਚ ਕਰੀਏ ਤਾਂ ਇਹ ਨੌਬਤ ਨਹੀਂ ਆਉਂਦੀ। ਮੈਂ ਮਾਤਾਵਾਂ ਅਤੇ ਭੈਣਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ 5-7 ਮਿੰਟ ਦਾ ਟਾਈਮ, ਤੁਹਾਨੂੰ ਹੱਥ ਬੰਨ ਕੇ ਬੇਨਤੀ ਹੈ ਕਿ ਤੁਸੀਂ ਮੇਲਾ ਜਿਹਾ ਨਾ ਬਣਾਓ, ਇੱਥੇ ਜਿੱਥੇ ਥਾਂ ਮਿਲਦੀ ਬੈਠ ਜਾਓ ਔਰ ਇੱਕ ਦੋ ਬੁਲਾਰਿਆਂ ਨੇ ਹੋਰ ਬੋਲ ਕੇ ਸਮਾਗਮ ਦੀ ਸਮਾਪਤੀ ਹੋ ਜਾਂਦੀ। ਤੁਸੀਂ ਥੋੜ੍ਹਾ ਜਿਹਾ ਸਹਿਯੋਗ ਦੇ ਵੀ ਯੋਗ ਕਿਰਪਾਲਤਾ ਕਰੋ। ਮਾਝੇ ਦੇ ਬੜੇ ਪ੍ਰਤਿਸ਼ਠ ਪਰਿਵਾਰ ਮਾਲ ਪਰਿਵਾਰ ਦੇ ਪੂਜਨੀਕ ਮਾਤਾ ਜੀ ਸਰਦਾਰਨੀ ਸੁਰਿੰਦਰ ਕੌਰ ਮਾਹਲ ਸਾਡੇ ਦਰਮਿਆਨ ਨਹੀਂ ਰਹੇ। ਉਹਨਾਂ ਦੇ ਜਾਣ ਦੇ ਨਾਲ ਪਰਿਵਾਰ ਰਿਸ਼ਤੇਦਾਰਾਂ ਅਤੇ ਸਕੀ ਸੁਨੇਹੀਆਂ ਨੂੰ ਇੱਕ ਨਾਮ ਪੂਰਾ ਹੋਣ ਵਾਲਾ ਘਾਟਾ ਪਿਆ। ਮੈਂ ਸਮਝਦਾ ਕਿਸੇ ਮਨੁੱਖ ਨੂੰ ਕਿਹਾ ਗਿਆ ਕਿ ਤੂੰ ਮਾਂ ਬਾਰੇ ਕੁਛ ਲਿਖ। ਉਸਨੇ ਕਿਹਾ ਕਿ ਮੈਂ ਮਾਂ ਬਾਰੇ ਕੀ ਲਿਖਾਂ, ਮਾਂ ਨੇ ਮੈਨੂੰ ਖੁਦ ਲਿਖਿਆ। ਹਜ਼ਰਤ ਮੁਹੰਮਦ ਸਾਹਿਬ ਮੁਸਲਮਾਨਾਂ ਦੇ ਬਹੁਤ ਬੜੇ ਪੈਗੰਬਰ ਨੇ। ਉਹਨਾਂ ਨੇ ਕਿਹਾ ਕਿ ਮੈਂ ਮਾਂ ਦੇ ਕਦਮਾਂ ਦੇ ਵਿੱਚ ਜੰਨਤ ਦਾ ਨਜ਼ਾਰਾ ਲਿਆ। ਹਿੰਦੀ ਦੀ ਇੱਕ ਬਹੁਤ ਵੱਡੀ ਸ਼ਾਇਰ ਰੰਗਦੀ ਰਾਏ ਹੋਏ ਨੇ। ਉਹਨਾਂ ਨੇ ਕਿਹਾ ਕਿ ਮੈਂ ਮਾਂ ਦਿਆਂ ਚਰਨਾਂ 'ਚ ਸਵਰਗ ਦੇ ਝੂਟੇ ਲਏ ਨੇ। ਪੰਜਾਬੀ ਦੇ ਸਵਰਗਵਾਸੀ ਸ਼ਹਿਰ ਪ੍ਰੋਫੈਸਰ ਮੋਹਨ ਸਿੰਘ ਨੇ 2 ਸਤਰਾਂ ਲਿਖੀਆਂ, ਕਹਿੰਦੇ ਕਿ ਮੈਂ 100-100 ਬੁੱਢੇ ਲਾਵਾਂ, ਬੁੱਢੇ ਹਰੇ ਭਰੇ, ਮਾਵਾਂ ਠੰਡੀਆਂ ਛਾਵਾਂ, ਰੀਸਾਂ ਕਾਹਨ ਕਰੇ। ਕਿਸੇ ਸੱਜਣ ਨੇ ਕਿਹਾ ਹੈ, ਇੱਕ ਅੰਗਰੇਜ਼ ਫਿਲਾਸਫਰ ਨੇ ਕਿਹਾ ਕਿ ਜਿਸ ਵਿਅਕਤੀ ਦੇ ਪਾਸ ਮਾਂ ਹੈ ਉਹ ਦੁਨੀਆ ਦਾ ਬਹੁਤ ਧੰਨਵਾਨ ਵਿਅਕਤੀ ਹੈ, ਜਿਸ ਵਿਅਕਤੀ ਦੇ ਪਾਸ ਮਾਂ ਨਹੀਂ ਉਸਦੇ ਪਾਸ ਕੁਛ ਵੀ ਨਹੀਂ। ਕਿਸੇ ਸੱਜਣ ਨੇ 2 ਲਾਈਨਾਂ ਲਿਖੀਆਂ, ਕਹਿੰਦੇ ਹੁੰਦਿਆਂ ਸੁਣਦਿਆਂ ਮਾਂ ਤੋਂ ਵੱਖ ਰਹਿਣਾ ਸਜ਼ਾ ਤੋਂ ਵੱਧ ਕੁਛ ਵੀ ਨਹੀਂ ਹੈ। 2 ਗੱਲਾਂ ਕਰਕੇ ਮੈਂ ਆਪਣੇ ਸ਼ਬਦਾਂ ਦੀ ਸਮਾਪਤੀ ਕਰਾਂਗਾ। ਕਥਾ ਵਾਚਕ ਸਾਹਿਬਾਨ ਨੇ ਗੁਰੂ ਨਾਨਕ ਅਤੇ ਰਾਏ ਬਲਾਜ ਸਾਹਿਬ ਦਾ ਵਰਣਨ ਕੀਤਾ। ਇੱਕ ਸੱਜਣ ਸਾਲ 1992 ਦੇ ਵਿੱਚ ਪਾਕਿਸਤਾਨ ਗਏ, ਦਰਸ਼ਨ ਕਰਨ ਤੋਂ ਬਾਅਦ ਕਿਸੇ ਕਾਲਜ 'ਚ ਗਏ ਕਿ ਮੈਨੂੰ ਕੋਈ ਪਿਛੋਕੜ ਬਾਰੇ 4 ਗੱਲਾਂ ਕਰੇ। ਇੱਕ ਸੱਜਣ ਦੇ ਨਾਲ ਉਸਦੀ ਮੁਲਾਕਾਤ ਹੋਈ ਜਿਹੜੀ 750 ਮੁਰੱਬਾ ਜ਼ਮੀਨ ਰਾਏ ਬਲਾਜ ਖਾਨ ਨੇ ਦਿੱਤੀ ਸੀ। ਰਾਏ ਬਲਾਜ ਖਾਨ ਦੇ ਘਰ ਪੁੱਤ ਨਹੀਂ ਸੀ। ਜਦੋਂ ਮਾਵਾਂ ਦੀ ਗੋਦੀ ਵਿੱਚ ਲਾਲ ਨਾ ਹੋਣ ਤਾਂ ਬੇਬਲ ਹੋ ਜਾਂਦੀਆਂ, ਤਾਂ ਰਾਏ ਬਲਾਜ ਨੇ ਗੁਰੂ ਨਾਨਕ ਸਾਹਿਬ ਨੂੰ ਬੇਨਤੀ ਕੀਤੀ ਕਿ ਮੈਂ ਜਹਾਨ ਤੋਂ ਐਵੇਂ ਜਾ ਰਿਹਾ, ਤੁਸੀਂ ਕਿਰਪਾ ਕਰੋ। ਤਾਂ ਗੁਰੂ ਨਾਨਕ ਸਾਹਿਬ ਨੇ ਇਹ ਕਿਰਪਾ ਕੇ ਨਹੀਂ ਕਿਹਾ ਕਿ ਤੇਰੇ ਘਰ ਪੁੱਤ ਹੋਏਗਾ, ਬਲਾਜ ਸਾਹਿਬ ਵਾਹਿਗੁਰੂ ਪਰਮਾਤਮਾ ਕਿਰਪਾ ਕਰਨਗੇ। ਜਦੋਂ ਰਾਏ ਬਲਾਜ ਦੇ ਘਰ ਪੁੱਤ ਹੋਇਆ, ਨਸ਼ੋਇਆ ਹੋਇਆ, ਤਾਂ ਉੱਥੇ ਉਸਨੇ ਅਨਾਊਂਸਮੈਂਟ ਕੀਤੀ ਕਿ ਅੱਧੀ ਜ਼ਮੀਨ ਮੇਰੇ ਪੁੱਤ ਦੀ ਹੋਏਗੀ ਤਾਂ ਅੱਧੀ ਜ਼ਮੀਨ ਗੁਰੂ ਨਾਨਕ ਮਹਾਰਾਜ ਜੀ ਦੇ ਨਾਂ ਦਵਾ ਦਿੱਤੀ। ਤਾਂ ਹੀ ਨਨਕਾਣਾ ਸਾਹਿਬ ਦੇ ਪਾਸ ਜਿੰਨੀ ਜ਼ਮੀਨ ਹੈ ਉਹ ਰਾਏ ਬਲਾਜ ਖਾਨ ਨੇ ਪੇਟਾ ਕੀਤੀ ਹੈ। ਰਾਏ ਬਲਾਜ ਖਾਨ ਦੇ ਪੁੱਤ ਪੋਤਿਆਂ ਨੇ ਸ਼ੇਖੂਪੁਰੇ ਦੀ ਸਿਵਲ ਕੋਰਟ ਵਿੱਚ ਇੱਕ ਕੇਸ ਪਾ ਦਿੱਤਾ ਕਿ ਸਾਡੇ ਵੱਡੇ ਵਡੇਰੇ ਸਾਡਾ ਬੁਰਾ ਕਮਲਾ ਹੋ ਗਿਆ ਸੀ, ਉਹ ਐਵੇਂ ਸਾਧਾਂ ਨੂੰ ਜ਼ਮੀਨ ਦੇ ਗਿਆ। ਸ਼ੇਖੂਪੁਰੇ ਦੀ ਕੋਰਟ ਨੇ ਉਸ ਕੇਸ ਨੂੰ ਰਿਜੈਕਟ ਕਰ ਦਿੱਤਾ। ਉਹਨੇ ਸੈਸ਼ਨ ਦੇ ਅਪੀਲ ਕੀਤੀ, ਉੱਥੇ ਵੀ ਰਿਜੈਕਟ ਕਰ ਦਿੱਤੀ। ਲਾਹੌਰ ਹਾਈ ਕੋਰਟ ਅਪੀਲ ਕੀਤੀ, ਉੱਥੇ ਵੀ ਰਿਜੈਕਟ ਹੋ ਗਈ। ਜਦੋਂ ਪਾਕਿਸਤਾਨ ਦੀ ਇਸਲਾਮਾਬਾਦ
ਸੁਪਰੀਮ ਕੋਰਟ ਵਿੱਚ ਕੇਸ ਗਿਆ ਤਾਂ ਸੁਪਰੀਮ ਕੋਰਟ ਦੇ ਜੱਜ ਨੇ ਬੇਨਤੀ ਕੀਤੀ ਉਹਨਾਂ ਨੂੰ ਆਪਣੇ ਕੈਬਨ ਵਿੱਚ ਬੁਲਾਇਆ, ਬੁਲਾ ਕੇ ਕਿਹਾ ਉਹ ਅਗਲ ਦੇ ਅੰਨਿਓ ਅਤੇ ਵਕਤ ਦੇ ਮਾਰਿਓ ਕਿੱਥੇ ਤੁਰੇ ਫਿਰਦੇ ਜੇ ਜਿਹੜਾ ਬਾਬਾ ਲੋਕਾਂ ਨੂੰ ਜ਼ਮੀਨਾਂ ਜਾਇਦਾਦਾਂ ਅਤੇ ਦੌਲਤਾਂ ਦੇ ਕੇ ਨਿਹਾਲ ਕਰਦਾ, ਤੁਸੀਂ ਉਹਦੀ ਜ਼ਮੀਨ ਖੋਹਣ ਦੀ ਤੁਰੇ ਫਿਰਦੇ ਜੇ। ਅਗਲੀ ਤਰੀਕ 'ਤੇ ਮੈਂ ਫੈਸਲਾ ਕਰ ਦਿਆਂਗਾ, ਕੇਸ ਖਾਰਜ ਕਰ ਦਿਆਂਗਾ। ਜੇ ਅਗਲ ਕੰਮ ਕਰਦੀ ਹੈ ਤਾਂ ਮਾਫ਼ੀ ਜੀ ਨਨਕਾਣਾ ਸਾਹਿਬ ਮੱਥਾ ਟੇਕ ਕੇ ਇਸ ਕੇਸ ਨੂੰ ਵਾਪਸ ਲੈ ਲਓ, ਵਰਨਾ ਮੇਰੇ ਪਾਸ ਕੋਈ ਹੋਰ ਫੈਸਲਾ ਨਹੀਂ ਹੈ। ਦੂਜਾ ਸ਼ਬਦ ਮੈਂ ਇਹ ਗੱਲ ਕਰਨੀ ਚਾਹੁੰਦਾ, ਅਕਬਰ ਅਤੇ ਬੀਰਬਲ ਦੁਨੀਆਂ ਦੇ ਬੜੇ ਸਿਆਣੇ ਮਨੁੱਖ ਹੋਏ ਨੇ। ਅਕਬਰ ਨੇ ਬੀਰਬਲ ਨੂੰ ਕਿਹਾ ਕਿ ਮੈਂ ਤੁਹਾਡੀ ਮਾਂ ਦੇ ਦਰਸ਼ਨ ਕਰਨੇ ਚਾਹੁੰਦਾ। ਬੀਰਬਲ ਨੇ ਕਿਹਾ ਕਿ ਮੇਰੀ ਮਾਂ ਕੋਈ ਬਹੁਤ ਖੂਬਸੂਰਤ ਔਰਤ ਨਹੀਂ, ਜਦੋਂ ਬਾਦਸ਼ਾਹ ਸਲਾਮਤ ਮੇਰੇ ਘਰ ਆਉਣਗੇ ਤਾਂ ਕੀ ਰਾਜਾ ਚਾਹੁੰਦੇ ਕਿ ਮੈਂ ਇਹਦਾ ਪੁੱਤ ਹਾਂ। ਮਾਵਾਂ ਬੱਚਿਆਂ ਦੇ ਚਿਹਰਿਆਂ ਤੋਂ ਪੜ੍ਹ ਲੈਂਦੀਆਂ ਨੇ, ਮਾਵਾਂ ਬੱਚਿਆਂ ਦੇ ਮਹਾਂਦਰਿਆਂ ਤੋਂ ਪੁੱਛ ਲੈਂਦੀਆਂ ਨੇ ਕਿ ਮੇਰੇ ਪੁੱਤ ਦੇ ਮਨ ਵਿੱਚ ਕੀ ਬਿਰਧ ਹੈ ਅਤੇ ਕੀ ਮੁਸੀਬਤ ਹੈ। ਉਹਨੇ ਪੁੱਛਿਆ ਬੀਰਬਲ ਕੀ ਸਮੱਸਿਆ, ਤਾਂ ਉਹਨੇ ਸਾਰੀ ਗੱਲ ਦੱਸੀ। ਕਹਿੰਦੇ ਜਾ ਕੇ ਰਾਜੇ ਨੂੰ ਕਹਿ ਦੇ ਕਿ ਮੇਰੇ ਘਰ ਆ ਕੇ ਮੈਨੂੰ ਮਿਲ ਲਵੇ। ਜਦੋਂ ਅਕਬਰ ਅਤੇ ਬੀਰਬਲ ਬੀਰਬਲ ਦੇ ਘਰ ਆਏ ਤਾਂ ਬੀਰਬਲ ਦੀ ਮਾਂ ਘੁੰਡ ਕੱਢ ਕੇ ਬੈਠ ਗਈ, ਤਾਂ ਅਕਬਰ ਨੇ ਬੇਨਤੀ ਕੀਤੀ, ਮਾਂ ਮਾਵਾਂ ਪੁੱਤਾਂ ਤੋਂ ਘੁੰਡ ਨਹੀਂ ਕੱਢਦੀਆਂ, ਤੁਸੀਂ ਸਾਨੂੰ ਦੇਖ ਕੇ ਕਿਉਂ ਘੁੰਡ ਕੱਢ ਲਿਆ। ਤਾਂ ਬੀਰਬਲ ਦੀ ਮਾਂ ਨੇ ਜਵਾਬ ਦਿੱਤਾ, ਅਕਬਰ ਮਾਵਾਂ ਦੀ ਪਛਾਣ ਕੁੱਖ ਤੋਂ ਹੁੰਦੀ ਹੈ, ਮਾਵਾਂ ਦੀ ਪਛਾਣ ਮੁੱਖ ਤੋਂ ਨਹੀਂ ਹੁੰਦੀ। ਤਾਂ ਸਾਧ ਸੰਗਤ ਜੀ, ਮੈਂ ਮਹਿਸੂਸ ਕਰਦਾ ਕਿ ਮਹਲ ਪਰਿਵਾਰ ਦੇ ਵਜੋਂ ਜੋ ਮਾਂ ਦਾ ਘਾਟਾ ਪਿਆ ਹੈ, ਇਹ ਬੜੀ ਵੱਡੀ ਰਹਿਮਤ ਅਤੇ ਬੜਾ ਵੱਡਾ ਮੁਕੱਦਸ ਵਿੱਚ ਫਰਕ ਪੈਂਦਾ। ਜਦੋਂ ਕੋਈ ਬਜ਼ੁਰਗ ਚਲੇ ਜਾਂਦੇ, ਇਹ ਨਹੀਂ ਮਤਲਬ ਕਿ ਮੰਜਾ ਖਾਲੀ ਹੋ ਗਿਆ, ਉਹਦੇ ਨਾਂ ਦੀ ਰਹਿਮਤ, ਉਹਦਾ ਦਾਣਾ ਪਾਣੀ, ਉਹਦਾ ਅੰਤ ਵੀ ਘਰੋਂ ਚਲਾ ਜਾਂਦਾ। ਮਾਹਲ ਖਾਨਦਾਨ ਦੇ ਵਿੱਚ ਦੋ ਪਿੰਡ ਮਸ਼ਹੂਰ ਹੋਏ ਨੇ, ਸੁਲਤਾਨ ਪਿੰਡ ਅੰਮ੍ਰਿਤਸਰ ਅਤੇ ਕਾਠਗੜ੍ਹ ਨਵਾਂ ਸ਼ਹਿਰ। ਇੱਕ ਮਾਲ ਸਰਕਾਰ ਦਾ ਰਲ ਕੇ ਚੱਲਦੇ ਸੀ, ਇੱਕ ਮਾਲ ਅੰਗਰੇਜ਼ਾਂ ਦੇ ਖਿਲਾਫ ਲੜਦੇ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਰੋਪੜ ਦੀ ਟੀਡੀ ਰੋਪੜ ਸ਼ਹਿਰ ਦਰਿਆ ਦੇ ਕੰਢੇ 'ਤੇ ਕੀਤੀ, ਤਾਂ ਉਦੋਂ ਵੀ ਰਾਜ ਕਾਠਗੜ੍ਹ ਮਾਲ ਸਰਦਾਰਾਂ ਦੇ ਘਰ ਵਿੱਚ ਮਹਾਰਾਜਾ ਰਣਜੀਤ ਸਿੰਘ ਰਹੇ। ਮੈਂ ਵਹਿਮੂ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਪਰਿਵਾਰ 'ਤੇ ਬਖਸ਼ਿਸ਼ ਅਤੇ ਆਪਣੀ ਥਾਪਨਾ 'ਤੇ ਆਸ਼ੀਰਵਾਦ ਬਣਾਈ ਰੱਖਣਾ। ਬਹੁਤ ਸੋਹਣੀ ਅਕਲ ਸ਼ਕਲ ਹਿੰਮਤ ਦੇ ਨਾਲ ਪਰਿਵਾਰ ਨੇ ਆਪਣੀ ਥਾਂ ਬਣਾਈ ਹੈ। ਸਰਦਾਰ ਸੁਖਵਿੰਦਰ ਸਿੰਘ ਰੈਪੂ ਮਹਿਕਮੇ ਦੇ ਪਟਵਾਰੀ ਨੇ, ਕਹਿੰਦੇ ਕਿ ਪਟਵਾਰੀ ਮਾਲ ਵੀ ਪੀਐਮ ਹੁੰਦਾ ਅਤੇ ਦੇਸ਼ ਦਾ ਪ੍ਰਧਾਨ ਮੰਤਰੀ ਵੀ ਪੀਐਮ ਹੁੰਦਾ। ਕਹਿੰਦੇ ਕਿ ਮੀਂਹ ਪੈ ਰਿਹਾ ਸੀ ਅਤੇ ਕਿਸੇ ਪਟਵਾਰੀ ਦਾ ਕੋਠਾ ਚੋਰ ਰਿਹਾ ਸੀ, ਪਟਵਾਰੀ ਨੂੰ ਕਹਿੰਦੀ ਕਿ ਭਾਈ ਬੀਬਾ ਸਰਦਾਰਾ ਜਾ ਕੇ ਦੋ ਕੋਠੇ ਮਿੱਟੀ ਪਾ ਕੇ ਆ, ਮੀਂਹ ਫਿਰਦਾ ਗਿਆ। ਤਾਂ ਪਟਵਾਰੀ ਸਾਹਿਬ ਨੇ ਕਹਿਤਾ, ਯਾਰ ਸਾਹਿਬ ਤੇਰੀ ਦੋ ਚਾਰ ਕਿੱਲੇ ਜ਼ਮੀਨ ਹੁੰਦੀ ਫਿਰ ਮੈਂ ਦੱਸਦਾ ਤੈਨੂੰ ਪਟਵਾਰੀ ਕੀ ਹੈ। ਪਟਵਾਰੀ ਬਹੁਤ ਵੱਡੀ ਸ਼ਕਤੀ ਹੈ ਅਤੇ ਰੈਵਨਿਊ ਮਹਿਕਮੇ ਦੀ ਇਹ ਚਾਬੀ ਹੈ, ਔਰ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਰੈਵਨਿਊ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਸ ਮਹਾਨ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਰਿਵਾਰ ਰਿਸ਼ਤੇਦਾਰਾਂ ਅਤੇ ਸਖੀ ਸੁਨੇਹਿਆਂ ਨੂੰ ਇਸ ਸਮੇਂ ਨੂੰ ਬਰਦਾਸ਼ਤ ਕਰਨ ਦੀ ਹਿੰਮਤ ਬਖਸ਼ੇ। ਬਹੁਤ ਪ੍ਰਤਿਸ਼ਠ ਹਸਤੀਆਂ ਬਾਬਾ ਆਨੰਦ ਸਿੰਘ ਜੀ ਮੁੰਡਾ ਪਿੰਡ ਵਾਲੇ, ਜਿਨ੍ਹਾਂ ਦਾ ਮਾਝੇ ਦੀ ਧਰਤੀ 'ਤੇ ਬੜਾ ਨਾਂ ਹੈ, ਔਰ ਇੱਕ ਵਾਰੀ ਤਾਂ ਇਹਨਾਂ ਨੇ ਜਿਹੜਾ ਤਰਲਾ ਦਰਿਆ ਹੈ ਉਹਦਾ ਮੂੰਹ ਵੀ ਬੰਦ ਕਰ ਦਿੱਤਾ ਸੀਗਾ। ਬੜੀ ਹਿੰਮਤ ਰੱਖਦੇ ਨੇ ਮੇਰੇ ਛੋਟੇ ਜੀ ਸਰਦਾਰ ਸੁਰਜੀਤ ਸਿੰਘ, ਸਰਦਾਰ ਗੁਰਦਿਆਲ ਸਿੰਘ, ਸਰਦਾਰ ਸਰਵਨ ਸਿੰਘ ਬੋਣੀ ਜੀ ਸਪੈਸ਼ਲ ਅੰਮ੍ਰਿਤਸਰ ਤੋਂ ਆਏ ਨੇ, ਔਰ ਬਹੁਤ ਬਿੱਟੂ ਸ਼ਾਹ ਜੀ ਪੀਰ ਸਾਹਿਬ, ਸਰਦਾਰ ਮਨਜੀਤ ਸਿੰਘ ਡੋਗਰਾ ਜੀ, ਸਰਦਾਰ ਗੁਰਜੰਟ ਸਿੰਘ ਇਲਾਕੇ ਦੀਆਂ ਬਹੁਤ ਪ੍ਰਤਿਸ਼ਠ ਹਸਤੀਆਂ ਇੱਥੇ ਤੁਸੀਂ ਫਰਮਾ ਨੇ। ਮੈਂ ਜਿਹੜੇ ਜ਼ਰੂਰੀ ਨਹੀਂ ਕਿ ਜਿਹੜਾ ਬੰਦਾ ਬੋਲਣ ਵਾਲਾ ਬਹੁਤ ਸਿਆਣਾ, ਜੇ ਕਈ ਬੰਦੇ ਪੰਡਾਲ ਵਿੱਚ ਬੋਲਣ ਵਾਲਿਆਂ ਤੋਂ ਸਿਆਣੇ ਵੀ ਬੈਠੇ ਹੁੰਦੇ ਨੇ। ਮੈਂ ਸਾਰੀ ਸੰਗਤ ਵੱਲੋਂ ਉਸ ਮਹਾਨ ਆਤਮਾ ਨੂੰ ਸ਼ਰਧਾ ਅਤੇ ਸਤਿਕਾਰ ਦੇ ਫੁੱਲ ਭੇਟ ਕਰਦਾ। ਕਿਸੇ ਸ਼ਹਿਰ ਨੇ ਦੋ ਲਾਈਨਾਂ ਲਿਖੀਆਂ, ਕਹਿੰਦੇ ਕੋਈ ਪੌਦਿਆਂ ਪੱਤਿਆ
ਟੁੱਟੇ ਕਹਿਣ ਤਾਂ ਜੁੜਦੇ ਨਹੀਂ, ਰੁੱਸੇ ਤਾਂ ਮੁੜਿਆ ਮੁੜੇ ਕਦ ਮੁੜਦੇ ਨਹੀਂ। ਹਰਦਮ ਸ਼ੁਕਰ ਹੈ ਤੇਰਾ, ਸ਼ਿਕਵਾ ਨਾ ਕੋਈ ਗਿਲਾ ਹੈ। ਹਾਂ ਮੈਂ ਹੈ ਉਸੇ ਮੇਰਾ ਜੀ ਜਿਸ ਮੇਂ ਤੇਰੀ ਰਜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰੰਥ ਸਾਹਿਬ ਜੀ ਪਾਵਨ ਹਜ਼ੂਰੀ ਵਿੱਚ ਬਿਰਾਜਮਾਨ ਪਰਮ ਸਤਿਕਾਰਯੋਗ ਗੁਰੂ ਸਾਹਿਬ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਾਰਿਆਂ ਨੂੰ ਬਹੁਤ ਚੰਗਾ ਹੈ ਕਿ ਸਾਡੇ ਸਤਿਕਾਰਯੋਗ ਬੀਬੀ ਜੀ ਸਰਦਾਰਨੀ ਸੁਰਿੰਦਰ ਕੌਰ ਮਾਹਲ ਜੀ ਪਰਿਵਾਰ ਨੂੰ ਵਿਛੋੜਾ ਦੇ ਕੇ ਸਾਨੂੰ ਸਾਰਿਆਂ ਨੂੰ ਅਸੀਂ ਅੱਜ ਸਾਰੇ ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਰਹੇ ਹਾਂ। ਮੇਰੇ ਤੋਂ ਪੂਰਵ ਬੁਲਾਰਿਆਂ ਨੇ ਮਾਂ ਦਾ ਜ਼ਿੰਦਗੀ ਦੇ ਵਿੱਚ ਕੀ ਰੋਲ ਹੁੰਦਾ ਹੈ, ਕੀ ਅਹਿਮੀਅਤ ਹੁੰਦੀ ਹੈ, ਉਸ ਦਾ ਜ਼ਿਕਰ ਕੀਤਾ ਹੈ। ਆਪਾਂ ਸਾਰੇ ਮਾਵਾਂ ਵਾਲੇ ਮਾਵਾਂ ਦੇ ਪਿਆਰ ਨੂੰ ਮਾਣਿਆ ਹੈ, ਮਾਵਾਂ ਤੋਂ ਜੀਵਨ ਸੰਬੰਧੀ ਸਿਖਲਾਈ ਲਈ ਹੈ। ਜੋ ਕਾਬਲੇ ਤਰੀਫ ਗੱਲ ਹੈ ਪਿਛੜੀ ਆਤਮਾ ਦੀ, ਜਿਹਨਾਂ ਬਾਰੇ ਆਪਾਂ ਅੰਦਰ ਬਰਦਾਸ਼ਤ ਕਰਨ ਦੇ ਲਈ ਜੁੜ ਬੈਠੇ ਹਾਂ, ਉਹਨਾਂ ਦਾ ਗੁਰੂ ਘਰ ਵਿੱਚ ਬਹੁਤ ਵੱਡਾ ਵਿਸ਼ਵਾਸ। ਗੁਰੂ ਘਰ ਵਿੱਚ ਅਗਾਧ ਵਿਸ਼ਵਾਸ, ਕਿਰਤ ਕਰੋ, ਵਾਡੇ ਤੇ ਨਾਮ ਜਪੋ, ਸੇਵਾ ਦੇ ਸਿਮਰਨ ਵਾਲਾ ਜੀਵਨ, ਧਰਮ ਦੀ ਕਿਰਤ ਕਰਨ ਵਾਲਾ ਜੀਵਨ, ਔਰ ਇਹੋ ਸੰਸਕਾਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਦਿੱਤੇ। ਲੰਮੀ ਉਮਰ ਇਹ ਪ੍ਰਭੂ ਦੀ ਵੱਡੀ ਬਖਸ਼ਿਸ਼ ਹੁੰਦੀ, ਇਹ ਪ੍ਰਭੂ ਦੇ ਪਾਣੀ ਵਿੱਚ ਰਹਿੰਦਿਆਂ ਧਰਮ ਦੀ ਕਿਰਤ ਕਰਦਿਆਂ ਘੁੰਮਿਆ। ਉਹਨਾਂ ਨੇ ਆਪਣੀਆਂ ਸਮਾਜਿਕ ਜ਼ਿੰਮੇਵਾਰੀਆਂ ਨੂੰ ਵੀ ਨਿਭਾਇਆ ਅਤੇ ਆਪਣੇ ਪਰਿਵਾਰ ਦਾ ਵੀ ਪਾਲਣ ਪੋਸ਼ਣ ਕੀਤਾ ਅਤੇ ਪ੍ਰਭੂ ਦੇ ਬੁਲਾਵੇ 'ਤੇ ਜਦੋਂ ਉਹਨਾਂ ਨੇ ਸੰਸਾਰ ਤੋਂ ਪ੍ਰਸਥਾਨ ਕੀਤਾ ਤਾਂ ਉਹ ਆਪਣੇ ਪਿੱਛੇ ਹੀ ਚਾਰ ਸਮੁੰਦਰ ਅਤੇ ਦੋ ਬੇਟੀਆਂ ਛੱਡ ਕੇ ਗਏ ਔਰ ਮਹਿਕ ਦੀ ਫੁਲਵਾੜੀ ਛੱਡ ਗਏ। ਬੀਬੀ ਜੀ ਦਾ ਭਾਵੇਂ ਵਿਛੋੜਾ ਹੋ ਗਿਆ ਪਰ ਉਹ ਆਪਣੇ ਸੰਸਕਾਰਾਂ ਲਈ, ਆਪਣੀ ਕਮਾਈ ਲਈ, ਆਪਣੇ ਪਰਿਵਾਰ ਵਿੱਚ ਵਿਦਮਾਨ ਹਨ ਔਰ ਜੋ ਉਹਨਾਂ ਦੇ ਬੱਚੇ ਉਹਨਾਂ ਤੋਂ ਸਿਖਲਾਈ ਲੈ ਕੇ ਸਮਾਜ ਨੂੰ ਸਮਰਪਿਤ ਹੋਏ ਹਨ ਉਹ ਵੀ ਕਾਬਲੇ ਤਰੀਫ ਹੈ। ਵਾਰ ਵਾਰ ਜ਼ਿਕਰ ਹੋਇਆ ਪਟਵਾਰ ਯੂਨੀਅਨ ਦੇ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਮਾਹਲ, ਮੈਨੂੰ ਲੱਗਦਾ ਮੈਂ ਜਦੋਂ ਤੋਂ ਇਸ ਇਲਾਕੇ ਦੀ ਸੇਵਾ ਨੂੰ ਸਮਰਪਿਤ ਹੋਈ ਉਹਨਾਂ ਦੇ ਨਾਲ ਵਾਸਤਾ ਰਿਹਾ ਹੈ ਔਰ ਜੋ ਉਹਨਾਂ ਦੀ ਮਿੱਠ ਬੋਲੜਾ ਸੁਭਾਅ ਸਭ ਦੇ ਕੰਮ ਆਉਣ ਦਾ ਜੋ ਚਾਲ ਹੈ ਉਹ ਆਪਣੇ ਆਪ ਉਹਨਾਂ ਦੀ ਨਵੇਕਲੀ ਪਛਾਣ ਬਹੁਤ ਲੰਬੇ ਸਮੇਂ ਤੋਂ ਗੁਰੂ ਨਾਨਕ ਦੀ ਇਸ ਚਰਨ ਛੋਹ ਪ੍ਰਾਪਤ ਕਰਨ ਦੀ ਉਹ ਸੇਵਾ ਕਰ ਰਹੇ ਨੇ। ਮੇਰੇ ਵੀਰ ਦੱਸ ਕੇ ਗਏ ਕਿ ਪਟਵਾਰੀ ਬਹੁਤ ਸ਼ਕਤੀਸ਼ਾਲੀ ਚੀਜ਼ ਹੈ, ਮਾਰੂਗੜ੍ਹ ਦੇ ਮਾਲਕ ਜੀ ਕੁਝ ਜਿਹਦੇ ਪਤੀ ਘੁਮਾ ਲੈਣ ਪਰ ਸਰਦਾਰ ਸੁਖਵਿੰਦਰ ਸਿੰਘ ਮਾਲਪੁਰਾ ਅੰਮ੍ਰਿਤਸਰ ਪਾਤਸ਼ਾਹ ਜੀ ਪਹਿਲੀ ਪਾਤਸ਼ਾਹੀ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਜਿੰਨੇ ਵੀ ਆਪਾਂ ਸੰਗਤ ਰੂਪ ਦੇ ਵਿੱਚ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ, ਸਾਰਿਆਂ ਦੇ ਚਰਨਾਂ ਦੇ ਵਿੱਚ ਮੇਰੀ ਬੇਨਤੀ ਆ ਸਤਿਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਦਾਸ ਜੀ ਦੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ, ਗੱਜ ਕੇ ਫਤਿਹ ਜ਼ਰੂਰ ਬੁਲਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
अज साडे सत्कारयोग माता जी माता सुरिंदर कौर जी जिन्हां ने रावी दे कंढे ते धन सतगुरु साहब श्री गुरु नानक देव जी का उधर पवित्र स्थान पाकिस्तान विच श्री ननकाणा साहब इधर पवित्र स्थान सुल्तानपुर लोधी गुरद्वारा बीर साहब माता जी का उधर जन्म होया इधर माता जी ने अंत दे सवास जिहड़े पूरे कीते सतगुरां दे चरणां विच मैं जदों दा इत्थे बैठा वा मैं कोई गल नहीं बना रहा महाराज के दर्शन ते माता जी के दर्शन कर रहा क्यों मैं प्रधान जी हरान नेड़े हो के वेख्या पटवारी जी अज बने इत्थे आण के जब दरबार साहब के 1984 का अटैक होया उस वेले रामगढ़ की बैरक के फौजी धरनी फौजी भगौड़े हो गए दरबार साहब की आन शान वास्ते इन्हों जोधपुर की जेल में बंद रखा गया दास उठे भाई अमरीक सिंह जी बाबा अठारह सिंह जी सारू भाई सुरेंद्र सिंह जी राम प्रधान जी रंग मैं उत्थे मिल के आया उस वेले तो मेरे मन के तस्वीर घुग रही आ वह माता किड्डी करमा वाली आ जिन्हें योजे सपुत्रां नूं जन्म दिता योजना मातावान सतगुरु भेजे इस तरह के पुत्र जन्म जेड़े धर्म बदले देश बदले कौम बदले अपना आप निशावर रखन देश कौम की सेवा करन देश कौम की सेवा तो बाद पटवार खाने की सेवा दे विच आए जिस तरह साढ़े सत्कार जो बीबी पिंदरजीत कौर जी हर ने दसिया प्रधान जी हर ने अज तक किसी को भी मत्थे वट नहीं पाया जिन्हों भी मिलते हैं बड़े खुशी के नाल मिलते हैं चार भाई दो भैन बड़ा सोहना परिवार माता जी का मेरी सच्चे पातशाह धन सतगुरु गुरु नानक साहब जी के चरणों के बेनती आ सत्कारयोग भैन नानकी जी के चरणों में बेनती आ धन सतगुरु गुरु ग्रंथ साहब जी आप जी के चरणों के बेनती आ श्रद्धांजलि अभी देन जोगे नहीं जिन्हों का भोग ही आपके चरणों के पै गया वा उन्होंने कहदी श्रद्धांजलि देनी है वह तो आप जी के चरणों के नाल पहलों ही लग चुके आ ते सतगुरु कृपा करे पिछे उन्होंने परिवार के सिर पर मेहर भरिया हथ रखो चढ़ती कला के रहन देश कौम की सेवा करना जिन्हें भी इतने सरपंच पंच मैंबर प्रधान साहब मैंबर साहबान अफसर साहबान एस डी एम साहबान जिन्हें भी इतने गुरद्वारा साहब के हड ग्रंथी साहबान कथावाचक रागी सिंह जिन्हें भी इतने रिश्तेदार भैन भरा आए आ सारिया का कदम कदम परिवार के सिर मत्थे ते प्रमाण होवे परिवार वालों सेवा करते हैं मिलते हैं बुलाते हैं गुरु के चरणों जहाज की होगी होवे आप जी बख्शन योग जे बख्श लेना